जस पंजाबी देखते हो सारे दर्शकों मेरे वो प्यारी सत श्री अकाल स्वागत प्रोग्राम अज का मुद्दा दे विच मैं तुहाडी होस्ट आशमिता। अगर तुसी यूनाइटेड स्टेट्स विच वेख रहे हो कैनेडा विच वेख रहे हो भावें पूरी दुनिया च वेख रहे हो सानू हर एक दे आपां कह सकदे हां टॉप ऑफ माइंड यही क्वेश्चन है कि कौन यूनाइटेड स्टेट्स दा नैक्सट प्रेजिडेंट बनूगा। होपफुली तुहानूं साडी इलैक्शन नाइट कवरेज कल पसंद आई होनी है उहदे चों बहुत ज़्यादा जानकारी तुसी हासिल कीती होनी है। होपफुली साडे वल्लों पूरी कोशिश सीगी दैट जिस तरह इत्थे दे मेन स्ट्रीम आपां कह सकदे हां अमेरिकन नैटवर्क इस तरह की स्टोरीज़ नू कवर करते हैं उस तरह तुहानू साडे वल्लों भी कवरेज दिती जाए बट अपनी माँ बोली दे विच सो होपफुली वो चीज़ आपां तुहानू डिलीवर कर पाए सी। बट मैं इत्थे तुहानू सिर्फ सिंपल शब्दों च यही कहना चाहती हाँ दैट अज आपां ट्रंप वर्सिज बाइडन की गल थोड़ी जी ऑफकोर्स करांगे वी हैव टू बट मैं तुहाडे तो तुहाडे विचार सुनना चाहती हाँ किस तरह ਤੁਹਾਨੂੰ ਸਾਡੀ ਕਵਰੇਜ ਲੱਗੀ ਕੀ ਤੁਹਾਡਾ ਖਿਆਲ ਹੈ ਇਸ ਇਲੈਕਸ਼ਨ ਨੂੰ ਲੈ ਕੇ ਅਗਰ ਤੁਸੀਂ ਪਹਿਲੀ ਵਾਰੀ ਇਹ ਸਾਰੇ ਜਿਸ ਤਰ੍ਹਾਂ ਕਹਿੰਦੇ ਇਸ ਤਰ੍ਹਾਂ ਦੇ ਪੋਲੀਟਿਕਸ ਅਤੇ ਇਵੈਂਟਸ ਨੂੰ ਫੋਲੋ ਕਰ ਰਹੇ ਹੋ ਕੀ ਤੁਹਾਡਾ ਐਕਸਪੀਰੀਅੰਸ ਰਿਹਾ ਹੈ ਤੁਸੀਂ ਵੋਟ ਪਾਈ ਆਪਣੀ ਅਗਰ ਤੁਸੀਂ ਪਹਿਲੀ ਵਾਰੀ ਵੋਟ ਪਾਈ ਹੈ ਡੂ ਕਾਲ ਐਂਡ ਸ਼ੇਅਰ ਦੈਟ ਵਿਦ ਅਸ ਐਂਡ ਕੁਛ ਸਾਡੇ ਨਾਲ ਗੈਸਟ ਵੀ ਜੁੜਨਗੇ ਬਟ ਵੰਸ ਅਗੇਨ ਮੈਂ ਚਾਹੁੰਦੀ ਹਾਂ ਅੱਜ ਤੁਸੀਂ ਸਾਡੇ ਨਾਲ ਜੁੜ ਕੇ ਸਾਨੂੰ ਦੱਸੋ ਮੇਰੇ ਨਾਲ ਗੱਲ ਕਰੋ ਕਿ ਕਿਸ ਤਰ੍ਹਾਂ ਤੁਹਾਡਾ ਇਹ ਇਲੈਕਸ਼ਨ 2020 ਦਾ ਐਕਸਪੀਰੀਅੰਸ ਰਿਹਾ। ਸੋ ਬਿਫੋਰ ਵੀ ਗੈਟ ਟੂ ਦ ਗੈਸਟ ਐਂਡ ਜੋ ਪੈਨਲਿਸਟ ਸਾਡੇ ਨਾਲ ਜੁੜ ਰਹੇ ਹੈ ਮੈਂ ਤੁਹਾਨੂੰ ਥੋੜ੍ਹਾ ਜਿਹਾ ਪ੍ਰੋਜੈਕਸ਼ਨਸ ਬਾਰੇ ਦੱਸਣਾ ਚਾਹੁੰਦੀ ਹਾਂ। ਇਸ ਵੇਲੇ ਆਪਾਂ ਕੰਫਰਟੇਬਲੀ ਐਕਸਪੈਕਟ ਕਰ ਸਕਦੇ ਹਾਂ ਦੈਟ ਜੋ ਬਾਈਡਨ ਇਲੈਕਟੋਰਲ ਵੋਟਸ ਦੇ ਮੁਤਾਬਿਕ ਪ੍ਰੈਜ਼ੀਡੈਂਟ ਪ੍ਰੈਜ਼ੀਡੈਂਸੀ ਜਿੱਤ ਜਾਊਗਾ ਬਟ ਸ਼ਾਇਦ ਤੁਸੀਂ ਵੱਖ ਵੱਖ ਪ੍ਰੋਜੈਕਸ਼ਨਸ ਵਿੱਚ ਡਿਫਰੈਂਟ ਨੰਬਰਸ ਵੇਖੇ ਹੋਣੇ ਆ ਜੋ ਬਾਈਡਨ ਲਈ ਕੁਛ ਨੰਬਰਸ ਜੋ ਬਾਈਡਨ 264 ਦਿਖਾ ਰਹੇ ਹੈ ਜਿਸ ਤਰ੍ਹਾਂ ਤੁਸੀਂ ਹੁਣੇ ਸਕਰੀਨ 'ਤੇ ਵੇਖ ਰਹੇ ਹੋ ਐਂਡ ਪ੍ਰੈਜ਼ੀਡੈਂਟ ਟਰੰਪ ਦੇ 214 ਵੰਸ ਅਗੈਨ 270 ਪੁਆਇੰਟਸ ਇਹਨਾਂ ਨੂੰ ਚਾਹੀਦੇ ਹੈ ਟੂ ਵਿਨ ਦ ਪ੍ਰੈਜ਼ੀਡੈਂਸੀ। ਸੋ ਕੁਛ ਹੋਰ ਮੈਪਸ ਅਗਰ ਆਪਾਂ ਦੇਖਦੇ ਹਾਂ ਉਹਨਾਂ ਦੇ ਪ੍ਰੋਜੈਕਸ਼ਨਸ ਵੰਸ ਅਗੈਨ ਇਸ ਮੈਪ 'ਤੇ ਇਹਨਾਂ ਨੇ ਆਲਰੇਡੀ ਡਿਸਾਈਡ ਕਰ ਲਿਆ ਹੈ ਕਿ ਜਿੱਥੇ ਨਵਾਡਾ ਦੀ ਜੋ ਸਟੇਟ ਹੈਗੀ ਜੋ ਇਸ ਵੇਲੇ ਜੋ ਬਾਈਡਨ ਨੂੰ ਉਹਨਾਂ ਨੂੰ ਜਿਤਾ ਸਕਦੀ ਹੈ ਉਹ ਸਟੇਟ ਇਹਨਾਂ ਨੇ ਜੋ ਬਾਈਡਨ ਨੂੰ ਦਿੱਤੀ ਹੋਈ ਹੈ। ਬਟ ਦ ਲਾਸਟ ਮੈਪ ਇਹ ਇੰਟਰਸਟਿੰਗ ਜਿਹਾ ਮੈਪ ਹੈਗਾ ਇਹਦੇ 'ਚ 253 ਦਿਖਾ ਰਿਹਾ ਜੋ ਬਾਈਡਨ ਦੇ ਇਲੈਕਟੋਰਲ ਵੋਟਸ ਬਿਕੋਜ਼ ਇਸ ਮੈਪ ਦੇ ਮੁਤਾਬਿਕ ਐਰੀਜ਼ੋਨਾ ਅਤੇ ਨਵਾਡਾ ਹਲੇ ਤੱਕ ਉਹਨਾਂ ਨੇ ਕਨਫਰਮ ਤੌਰ 'ਤੇ ਜੋ ਬਾਈਡਨ ਨੂੰ ਨਹੀਂ ਦਿੱਤੇ ਬਟ ਬਿਕੋਜ਼ ਉਹਨਾਂ ਦੀ ਲੀਡ ਇੰਨੀ ਜ਼ਿਆਦਾ ਹੈਗੀ ਇਨ ਏਰੀਆਜ਼ ਦੇ ਵਿੱਚ ਕੁਛ ਡਿਫਰੈਂਟ ਪ੍ਰੋਜੈਕਸ਼ਨਸ ਜਿਸ ਤਰ੍ਹਾਂ ਫੋਕਸ ਨਿਊਜ਼ ਸ਼ਾਇਦ ਤੁਸੀਂ ਦੇਖੀ ਹੋਣੀ ਐਂਡ ਈਵਨ CNN ਦੋਨਾਂ ਨੇ ਆਲਰੇਡੀ ਐਰੀਜ਼ੋਨਾ ਜੋ ਬਾਈਡਨ ਨੂੰ ਦਿੱਤਾ ਹੈ ਨਿਵਾਡਾ ਦੀ ਵੇਟ ਹੋ ਰਹੀ ਹੈ ਕਿ ਅੱਜ ਸ਼ਾਮ ਤੱਕ ਜਾਂ ਸਵੇਰੇ ਕੱਲ੍ਹ ਸਵੇਰੇ ਤੱਕ ਨਿਵਾਡਾ ਦੇ ਰਿਜ਼ਲਟਸ ਆਉਣਗੇ। ਬਟ ਇੱਥੇ ਅਫਕੋਰਸ ਤੁਸੀਂ ਜਿਸ ਤਰ੍ਹਾਂ ਸਕਰੀਨ 'ਤੇ ਵੇਖ ਸਕਦੇ ਹੋ ਜੋ ਗ੍ਰੇ ਸਟੇਟਸ ਹਨ ਉਹਨਾਂ ਦੇ ਰਿਜ਼ਲਟਸ ਹਾਲੇ ਡਿਟਰਮਿਨ ਨਹੀਂ ਹੋਏ ਇਹਨਾਂ ਦੇ ਵਿੱਚੋਂ ਸਭ ਤੋਂ ਵੱਡੀ ਸਟੇਟ ਖਾਸ ਕਰਕੇ ਪ੍ਰੈਜ਼ੀਡੈਂਟ ਟਰੰਪ ਦੇ ਬੈਨੀਫਿਟ ਲਈ ਹੈਗੀ ਪੈਨਸਿਲਵੇਨੀਆ ਅਤੇ ਉੱਥੇ ਜਿਸ ਤਰ੍ਹਾਂ ਤੁਸੀਂ ਸ਼ਾਇਦ ਸੁਣਿਆ ਹੋਣਾ ਨਿਊਜ਼ ਦੇ ਵਿੱਚ ਕੁਛ ਲੋਸੂਟਸ ਕੁਛ ਡਿਸਕ੍ਰੈਪੈਂਸੀਜ ਨਿਕਲ ਰਹੀਆਂ ਉੱਥੇ ਦੇ ਐਬਸੈਂਟੀ ਬੈਲਟਸ ਦੀ ਗਿਣਤੀਆਂ ਵਿੱਚ ਅਤੇ ਇਨ ਸਾਰੀ ਚੀਜ਼ਾਂ ਬਾਰੇ ਡਿਸਕਸ਼ਨ ਕਰਾਂਗੇ। ਡੋਂਟ ਵਰੀ ਮੈਂ ਤੁਹਾਡੇ ਨਾਲ ਪੂਰੀ ਇਨਫੋਰਮੇਸ਼ਨ ਸ਼ੇਅਰ ਕਰਾਂਗੀ ਬਟ ਆਈ ਵਾਂਟ ਟੂ ਗੋ ਬੈਕ ਅ ਲਿਟਲ ਬਿਟ ਟੂ ਕਿ ਕਿਸ ਤਰ੍ਹਾਂ ਇਹ ਦੋਨੋਂ ਪ੍ਰੈਜ਼ੀਡੈਂਟਸ ਜਿੱਤ ਸਕਦੇ ਆ। ਸੋ ਜਿਸ ਤਰ੍ਹਾਂ ਤੁਸੀਂ ਸਕਰੀਨ 'ਤੇ ਵੇਖ ਰਹੇ ਹੋ ਜੋ ਬਾਈਡਨ ਦੇ ਕੋਲ ਚਾਰ ਡਿਫਰੈਂਟ ਤਰੀਕੇ ਹੈਗੇ ਇਸ ਪ੍ਰੈਜ਼ੀਡੈਂਸੀ ਨੂੰ ਲੋਕਡਾਊਨ ਕਰਨ ਲਈ ਇਹਨਾਂ ਨੂੰ ਸਿਰਫ ਇੱਕ ਸਟੇਟ ਚਾਹੀਦੀ ਹੈ ਆਊਟ ਆਫ ਨਵਾਡਾ ਜੋਰਜੀਆ ਨੌਰਥ ਕੈਰੋਲਾਈਨਾ ਔਰ ਪੈਨਸਿਲਵੇਨੀਆ ਜੋ ਲਾਸਟ ਤਿੰਨ ਸਟੇਟਾਂ ਹੈਗੀਆਂ ਨਾ ਵੀ ਇਹਨਾਂ ਨੂੰ ਮਿਲਣ ਅਗਰ ਜੋ ਬਾਈਡਨ ਨੂੰ ਨਵਾਡਾ ਵੀ ਮਿਲ ਜਾਂਦੀ ਹੈ ਹੀ ਇਜ਼ ਪ੍ਰੈਜ਼ੀਡੈਂਟ ਔਰ ਹੀ ਕੈਨ ਵਿਨ ਦ ਪ੍ਰੈਜ਼ੀਡੈਂਸੀ ਵਰਸਿਸ ਪ੍ਰੈਜ਼ੀਡੈਂਟ ਟਰੰਪ ਨੂੰ ਇਹ ਜੋ ਚਾਰ ਸਟੇਟਾਂ ਮੈਂ ਕਹੀਆਂ ਸਾਰੀ ਦੀ ਸਾਰੀ ਸਟੇਟਾਂ ਉਹਨਾਂ ਨੂੰ ਜਿੱਤਣੀਆਂ ਪੈਣੀਆਂ ਟੂ ਗੈਟ ਟੂ ਦੈਟ 270 ਮਾਰਕ। ਸੋ ਇਹਨੂੰ ਲੈ ਕੇ ਵੰਸ ਅਗੈਨ ਕੀ ਰਿਸਪੋਂਸ ਟਰੰਪ ਟੀਮ ਵੱਲੋਂ ਸਾਨੂੰ ਵੇਖਣ ਨੂੰ ਮਿਲ ਰਿਹਾ ਕੀ ਰਿਸਪੋਂਸ ਜੋ ਬਾਈਡਨ ਦੀ ਟੀਮ ਵੱਲੋਂ ਵੇਖਣ ਨੂੰ ਮਿਲ ਰਿਹਾ ਇਹ ਲੋਸੂਟਸ ਖਾਸ ਕਰਕੇ ਕਿਸ ਤੁਸੀਂ ਕਹਿ ਲਓ ਸਬਸਟੈਂਸ ਦੇ ਉੱਤੇ ਬੇਸਡ ਹਨ ਜੋ ਪ੍ਰੈਜ਼ੀਡੈਂਟ ਟਰੰਪ ਦੇ ਕੈਂਪ ਵੱਲੋਂ ਸਾਨੂੰ ਦੇਖਣ ਨੂੰ ਮਿਲ ਰਿਹਾ। ਬਟ ਵੰਸ ਅਗੈਨ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਅੱਜ ਮੈਂ ਗੱਲ ਕਰਨਾ ਚਾਹੁੰਦੀ ਹਾਂ ਕਿ ਤੁਹਾਡਾ ਕੀ ਐਕਸਪੀਰੀਅੰਸ ਰਿਹਾ ਜਿੱਥੇ ਇਸ ਇਲੈਕਸ਼ਨ ਦੀ ਗੱਲ ਆਉਂਦੀ ਹੈ ਕਵਰੇਜ ਦੀ ਗੱਲ ਆਉਂਦੀ ਹੈ ਜੋ ਸਾਰਾ ਮਾਹੌਲ ਬਣ ਰਿਹਾ। ਸੋ ਫੋਰ ਫਸਟ ਕਮੈਂਟੇਟਰ ਟੁਨਾਈਟ ਮੈਂ ਬੜੀ ਖੁਸ਼ੀ ਨਾਲ ਵੈਲਕਮ ਕਰਨਾ ਚਾਹਾਂਗੀ ਜੁਆਇਨਿੰਗ ਅਸ ਫਰੋਮ ਇੰਡੀਅਨਐਪੋਲਿਸ ਜੋ ਕਿ ਬਹੁਤ ਇੱਕ ਤੁਸੀਂ ਕਹਿ ਲਓ
कंटेस्टेड हॉट एरिया सीगा इस इलेक्शन दे विच कि मिड वेस्ट रस्ट बेल्ट ए वाली स्टेट्स किस पासे जानगी बट एनीवेज जॉइनिंग अस फ्रॉम इंडियानापोलिस मिस्टर गुरिंदर सिंह खालसा जी गुरिंदर जी सब तो पहले थोड़ा प्रोग्राम दे विच स्वागत थैंक यू फॉर कॉलिंग इन इट्स अ प्लेजर टू हैव यू Thank you, Asmita ji. Thank you for taking my call. It's an honor to be on this program. Thank you. Of course, Gurinder ji, to see itthe the political process de naal kafi deeply involved ho. Of course, toade layi ta eh hun kinne saala to eh process you're bahut tusi waqif ho ide naal but you know, I want to kind of get a perspective jo sade viewers shayad pehli wari inni deeply is process di coverage vekh rahe hai you know, I don't think कोई बच्चा बुजुर्ग हैगा जिन्हों इस प्रेसिडेंशियल इलेक्शन के बारे एटलीस्ट कुछ जानकारी नहीं पता सो इनू लैके तुसी साडे व्यूअर्स नू पहले ये थोड़ा जा कॉमेंट जरूर दवो कि यू नो जो सानू इस साल वेखन नू मिलिया इज दैट हाउ थिंग्स नॉर्मली प्ले आउट इन दीज टाइप्स ऑफ इलेक्शंस Not really, क्योंकि जरा बड़ा क्लोज कॉन्टेस्ट हैगा जरा जिस तरह के तुसी उन्होंने दस्या कि हर बंदा क्लोजली वॉच कर रहा है There are a few reasons. One, because Trump was unexpectedly he won last time 2016 de vich oh kise nu nahi si umeed pure world nu umeed nahi si even Trump nu koi umeed nahi si vi oh presidency jada ohde ch president banega presidency jitega so it was a very unexpected for him so us ton baad odon ton hi qiyas lagne shuru ho gaye ke how he could be out par eh hai ke इकोनमी ठीक चलती रही लेकिन आ करोना करके हर बंदा दे उत्ते सीगा भी करोना करके भी जड़ा इनु सही तरह हैंडल नहीं किया सो एवरीबडी लुक्स एट ट्रंप के हाउ ही हैज हैंडल करोना सो ओदे करके एक तां क्लोजली वॉच्ड हो गया जड़ा दूसरा ए हुंदा कि आपां इह देख आपां खास करके सिख कम्युनिटी वास्ते सानू इह अंडरस्टैंड करना चाहीदा कि असीं इत्थे तीन चीज़ां वास्ते आए हां सब तो वड्डी जिहड़ी साडी जरूरत जिहड़ी जिहदे करके असीं अपने मुल्क नूं इत्थे बैठे हां हैगी है डिग्निटी एंड रिस्पैक्ट जी दूसरे नंबर ते साडे वास्ते है सेफ्टी सिक्योरिटी एंड जस्टिस जी तीसरा साडे वास्ते हैगा तीजे नंबर ते आउंदा इकोनॉमिक एंड एजुकेशन अपॉर्चुनिटीज जी हुण इह हिसाब लाओ कि जिन्ने भी स्कूल ने अमेरिका दे अंदर उहदे च 50% इट्स अ फैक्ट इट्स अ फैक्ट 50% ऑफ द जिहड़ी बुलिंग हैगी है वो अपने जिहड़े वो मोस्ट कॉमन टारगेट जिहड़े ने अपने सिख बच्चे ने और जे असी उस चीज़ नूं ले आईए कि साडे वास्ते साडी जिहड़ी है डिग्निटी है जिहड़ी मनोरिटीज ने या पीपल ऑफ कलर ने दिस प्रेजिडेंट चैलेंज द डिग्निटी एंड रिस्पैक्ट एंड ईवन सेफ्टी एंड सिक्योरिटी एज वैल खास करके ही इज द बिगेस्ट बुली इन द कंट्री इफ नॉट इन द होल वर्ल्ड बट ओदे करके जिहड़ी साडी जिहड़ी साडे उत्ते जिहड़ी बच्चियां दी स्कूलिंग च बुलिंग है वह होर वध गई सगो इहदे करके जी ओदां भी तुसीं देखो कि ही हैज बीन डिसरिस्पैक्टफुल ऑल द मिनोरिटीज पीपल ऑफ कलर और अदर जिन्नियां भी इत्थे डाइवर्सिटीज ने एंड ही हैज क्रिएटेड मोर पोलराइजेशन इन दिस कंट्री हेट इन्हें वधाई है सारा कार्रवाई ने की है और इज नॉट अ डिग्निफाइड पर्सन विद द करैक्टर एंड यू नो गुड डिमीनर सो इज बुली ऑल द टाइम सो इतने एस टाइम की सीगा कि जिस तरह थोड़ा मेन क्वेश्चन हैगा कि एवरीबडी वॉज वॉचिंग एवरीबडी वॉज एक्सपैक्टिंग के जाए और वो करके ही बहुत सारे रिपब्लिकन्स ने भी अगेंस्ट वोट पाई पर जेरा कल रिजल्ट आए ने वो तो ये नहीं लगा कि कोई ओवरवेलमिंग कोई ब्लू वेव एग्जैक्टली मैं यही पूछना चाहती सी तुहानू कि यू नो इफ इट जदों आपां गल करदे आं कोविड दी हैंडलिंग दी एंड एहो जो ए जो सारी तुसी परसनैलिटी डिस्क्रिप्शंस दित्तियां राइट एंड ईवन सम ऑफ दी आपां कह सकदे आं जो बंदे दी परसनैलिटी एंड उहनां दी एम्पथी हुंदी है राइट ए चीज़ां प्रेजिडेंट ट्रंप दे सपोर्टर्स भी कहिंदे दैट यस ही कुड हैव डन इट डिफरेंटली बट फिर भी वो
ਉਹਦੇ ਬਾਵਜੂਦ ਇਵਨ ਵਿਦ ਦ ਮੈਸਿਵ ਕੋਵਿਡ ਨੈਗੇਟਿਵ ਇੰਪੈਕਟ ਇੱਥੇ ਦੀ ਪੋਪੂਲੇਸ਼ਨ ਤੇ ਇਕਨੋਮੀ ਤੇ ਹੀ ਹੈਡ ਅ ਡੀਸੈਂਟ ਅਮਾਊਂਟ ਆਫ ਸਪੋਰਟ ਇਨ ਟਰਮਸ ਆਫ ਨਾ ਕਿ ਸਿਰਫ ਇਲੈਕਟੋਰਲ ਵੋਟਸ ਲਾਈਕ ਜੋ ਬਲੂ ਵੇਵ ਜਿਸ ਤਰ੍ਹਾਂ ਤੁਸੀਂ ਕਹੀ ਉਹ ਤਾਂ ਬਿਲਕੁਲ ਨਹੀਂ ਵੇਖਣ ਨੂੰ ਮਿਲੀ ਬਟ ਯੂ ਨੋ ਹੀ ਹੈਡ ਅ ਰੈਡ ਵੇਵ ਇਨ ਦ ਮਿਡਲ ਆਫ ਦ ਕੰਟਰੀ ਐਂਡ ਈਵਨ ਸੈਨੇਟ ਦੇ ਵਿੱਚ ਰਿਪਬਲਿਕਨਸ ਹੈਵ ਹੈਲਡ ਕੰਟਰੋਲ ਸੋ ਤੁਹਾਨੂੰ ਲੱਗਦਾ ਕਿ ਜੋ ਅਮੈਰੀਕਨ ਪਾਪੂਲੇਸ਼ਨ ਹੈਗੀ ਉਹ ਇਸ ਚੀਜ਼ ਨੂੰ ਲੈ ਕੇ ਪ੍ਰੈਜ਼ੀਡੈਂਟ ਟਰੰਪ ਅਤੇ ਰਿਪਬਲਿਕਨਸ ਨੂੰ ਅਕਾਊਂਟੇਬਲ ਹੋਲਡ ਕਰ ਰਹੇ ਆ ਬਿਕੋਜ਼ ਕੱਲ੍ਹ ਦੇ ਇਲੈਕਸ਼ਨ ਦੇ ਵਿੱਚ ਤਾਂ ਇੱਦਾਂ ਨਹੀਂ ਲੱਗਿਆ ਸਾਨੂੰ ਦੇਖੋ ਯੂ ਆਰ ਐਬਸੋਲੂਟਲੀ ਰਾਈਟ ਬੜਾ ਅੱਛਾ ਤੁਸੀਂ ਪੁਆਇੰਟ ਰੇਜ਼ ਕੀਤਾ ਸਾਨੂੰ ਇਹ ਗੱਲ ਸਮਝਣ ਦੀ ਜ਼ਰੂਰਤ ਹੈ ਕਿ ਇਹਦੇ ਤੋਂ ਇਹ ਰਿਅਲਾਈਜ਼ ਹੁੰਦਾ ਕਿ ਜਿਹੜਾ ਇਹ ਤੋਂ ਇਹ ਕੱਲ੍ਹ ਦੇ ਰਿਜ਼ਲਟ 'ਤੇ ਪਤਾ ਲੱਗਾ ਕਿ ਹਾਓ ਮੱਚ ਡਿਵਾਈਡਡ ਵੀ ਆਰ ਹਾਓ ਮੱਚ ਪੋਲਰਾਈਜ਼ਡ ਵੀ ਆਰ ਔਰ ਉਹਦੇ ਸਾਨੂੰ ਇਹ ਸਮਝਣਾ ਚਾਹੀਦਾ ਅਸੀਂ ਖਾਸ ਕਰਕੇ ਜਿਹੜੀ ਮਨੋਰਟੀਜ਼ ਖਾਸ ਕਰਕੇ ਜਿਹੜਾ ਇੰਡੀਅਨ ਭਾਈਚਾਰਾ ਜਿੱਥੇ ਵੀ ਪੂਰੇ ਅਮਰੀਕਾ 'ਚ ਬੈਠਾ ਸਾਨੂੰ ਇਹ ਰਿਅਲਾਈਜ਼ ਕਰਨਾ ਚਾਹੀਦਾ ਕਿ ਜਿੰਨੇ ਵੀ ਡੀਪ ਰੈਡ ਸਟੇਟਸ ਨੇ ਉਹ ਕਿੰਨੇ ਮਤਲਬ ਕਿ ਉਹਨਾਂ ਵਾਸਤੇ ਕਿੰਨੀ ਉਹ ਕਿੰਨੇ ਡਿਵਾਈਡਡ ਨੇ ਕਿ ਉਹ ਸਾਡੇ ਤੋਂ ਕਿੰਨੇ ਦੂਰ ਨੇ ਮਤਲਬ ਕਹਿਣਾ ਮਤਲਬ ਹੈਗਾ ਕਿ ਉਹਨਾਂ ਦੀ ਸੋਚ ਜਿਹੜੀ ਹੈ ਟਰੰਪ ਦੇ ਨਾਲ ਕਿੰਨੀ ਮਿਲਦੀ ਜੁਲਦੀ ਹੈ ਟਰੰਪ ਨੇ ਕੋਈ ਹੇਟ ਨਹੀਂ ਕ੍ਰੀਏਟ ਕੀਤੀ ਇੰਨੀ ਜ਼ਿਆਦਾ ਟਰੰਪ ਨੇ ਤਾਂ ਉਹਨੂੰ ਹਵਾ ਦਿੱਤੀ ਹੈ ਇਟ ਮੀਨਸ ਰੇਸਿਜ਼ਮ ਐਂਡ ਰੇਸਿਜ਼ਮ ਇਜ਼ ਆਲਰੇਡੀ ਦੇਅਰ ਹੇਟ ਇਜ਼ ਆਲਰੇਡੀ ਦੇਅਰ ਤੁਸੀਂ ਮੰਨੋਗੇ ਨਹੀਂ ਕਿ ਕੁਛ ਮੇਰੇ ਚੰਦ ਜਿਹੜੇ ਕਲੋਜ਼ ਦੇ ਜਿਹੜੇ ਮਤਲਬ ਅਮੈਰੀਕਨ ਯਾਰ ਦੋਸਤ ਨੇ ਉਹਨਾਂ ਨੇ ਇੱਕ ਹੋਰ ਵੀ ਚੀਜ਼ ਦੱਸੀ ਉਹ ਕਹਿੰਦੇ ਵੀ ਦੇ ਆਰ ਮੈਨੀ ਰੀਜ਼ਨਸ ਦੇ ਆਰ ਨਾਟ ਵੋਟਿੰਗ ਟੂ ਜੋ ਬਾਈਡਨ ਐਂਡ ਵਨ ਆਫ ਦੈਮ ਇਜ਼ ਕਿ ਦੇ ਡੋਂਟ ਫੀਲ ਕੰਫਰਟੇਬਲ a person of color at the vice president when president is you know in such a age where he may not be able to complete his term mm-hmm. so that was another factor jehda ke as time koi bhi media nahi dass reya matlab ke kamala harris da positive cut lag ke negative zyada impact hoya yep. khas karke rural america de vich ji especially since harris nu ek bahut hi left wing de taur te portray kita gaya that exactly yes. socialist policies leke aa rahi hai but grinder ji I think you know aaj da sade kol zyada samay nahi hai guys cheez nu discuss karan da but I'd love to have you back because is cheez nu definitely sanu analysis karni paini hai in the coming days but thank you so much for joining us today have a good rest of your night thank you Grindaji take care thank you for having me of thank course you. Ithe sanu ek choti ji break layi rukna pa reha par main tuhanu dass dinni ha a program ਤੁਸੀਂ ਕਾਲ ਕਰਕੇ ਇਹਦੇ ਵਿੱਚ ਪਾਰਟਿਸਿਪੇਟ ਕਰੋ ਆਈ ਵਾਂਟ ਟੂ ਹੀਅਰ ਫਰਮ ਯੂ ਟੂਡੇ ਐਂਡ ਮੇਰੇ ਵੱਲੋਂ ਤੁਹਾਨੂੰ ਜਾਣਕਾਰੀ ਵੱਖ-ਵੱਖ ਅਪਡੇਟਸ ਨੂੰ ਲੈ ਕੇ ਇਸ ਇਲੈਕਸ਼ਨ ਨੂੰ ਲੈ ਕੇ ਅਤੇ ਖਾਸ ਉਹ ਲਾਸੂਟਸ ਨੂੰ ਲੈ ਕੇ ਜੋ ਕੁਝ ਸਟੇਟਾਂ ਵਿੱਚ ਇਸ ਵੇਲੇ ਡਿਵੈਲਪ ਹੋ ਰਹੇ ਆ ਮਿਲਦੇ ਹਾਂ ਬ੍ਰੇਕ ਤੋਂ ਬਾਅਦ ਬ੍ਰੇਕ ਤੋਂ ਬਾਅਦ ਸਾਰਿਆਂ ਦਾ ਸਵਾਗਤ ਹੈ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਅਤੇ ਕਾਸ਼ ਮੈਂ ਤੁਹਾਨੂੰ ਦੱਸ ਸਕਦੀ ਕਿ ਅੱਜ ਇਸ ਕੰਟਰੀ ਦਾ ਨਵਾਂ ਪ੍ਰੈਜ਼ੀਡੈਂਟ ਕੌਣ ਬਣਿਆ ਬਟ ਅਨਫੋਰਚੁਨੇਟਲੀ ਡਿਫੀਨੇਟਿਵਲੀ ਆਪਾਂ ਇਹ ਨਹੀਂ ਕਹਿ ਸਕਦੇ ਐਂਡ ਯੂ ਨੋ ਇੱਥੇ ਜ਼ਰੂਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਪ੍ਰੋਫੈਸ਼ਨ ਵਿੱਚ ਪੱਤਰਕਾਰੀ ਦੇ ਵਿੱਚ ਭਾਵੇਂ ਤੁਹਾਨੂੰ ਟਾਈਮ ਜ਼ਿਆਦਾ ਲੱਗੇ ਇਟਸ ਸੋ ਇੰਪੋਰਟੈਂਟ ਕਿ ਤੁਸੀਂ ਵੇਟ ਕਰੋ ਫੈਕਟਸ ਦੀ ਤਾਂ ਕਿ ਤੁਸੀਂ ਲੋਕਾਂ ਨੂੰ ਸਹੀ ਚੀਜ਼ ਦੱਸ ਸਕੋ ਐਜ਼ ਅਪੋਜ਼ ਟੂ ਰਸ਼ਿੰਗ ਸੋ ਸਾਡੇ ਵੱਲੋਂ ਕੋਈ ਅਨਾਊਂਸਮੈਂਟ ਪ੍ਰੈਜ਼ੀਡੈਂਸੀ ਨੂੰ ਲੈ ਕੇ ਨਹੀਂ ਐਂਡ ਆਈ ਵੁੱਡ ਸੇ ਕਿ ਕੋਈ ਵੀ ਰੈਪਿਊਟਿਡ ਮੀਡੀਆ ਔਰਗਨਾਈਜੇਸ਼ਨ ਇਸ ਵੇਲੇ ਇਸ ਚੀਜ਼ ਨੂੰ ਲੈ ਕੇ ਅਨਾਊਂਸਮੈਂਟ ਨਹੀਂ ਕਰ ਰਹੀ ਬਟ ਇਸ ਪ੍ਰੋਗਰਾਮ ਦੇ ਵਿੱਚ ਮੈਂ ਤੁਹਾਡੇ ਤੋਂ ਸੁਣਨਾ ਚਾਹੁੰਦੀ ਹਾਂ ਐਂਡ ਜੋ ਵੱਖ-ਵੱਖ ਅਪਡੇਟਸ ਹੈਗੀ ਇਸ ਖਬਰ ਨੂੰ ਲੈ ਕੇ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਸੋ ਕੁਝ ਕਾਲਰ ਸਾਡੇ ਨਾਲ ਜੁੜ ਚੁੱਕੇ ਆ ਸੁਣ ਲੈਂਦੇ ਉਹਨਾਂ ਦੇ ਵਿਚਾਰ ਸਤਿ ਸ਼੍ਰੀ ਅਕਾਲ ਤੁਸੀਂ ਔਨ ਏਅਰ ਹੋ ਹਾਂਜੀ ਮੈਂ ਬੋਲ ਰਿਹਾ ਸੁਰਿੰਦਰ ਜੀ ਨਾਲੇ ਤੋਂ ਜੀ ਹਾਂਜੀ ਮੈਂ ਕਹਿਣਾ ਸੀਗਾ ਵੀ ਇਹ ਟਰੰਪ ਨੇ ਨਾ ਇੱਥੇ ਤੁਹਾਡੇ ਨਿਊਯਾਰਕ ਵਿੱਚ ਵੀ ਕਾਫੀ ਟੈਕਸਾਂ ਦਾ ਸੀਗਾ ਰੋਲਾ ਪਿਆ ਹੋਇਆ ਪ੍ਰੀਤ ਭਾਮਰਾ ਨਾ ਫੈਡਰਲ ਅਟਾਰਨੀ ਸੀਗਾ ਹਾਂਜੀ ਹੁਣ ਪ੍ਰੋਸੀਕਿਊਟ ਕਰ ਰਿਹਾ ਸੀਗਾ ਇਹਨੂੰ ਤੇ ਇਹਨਾਂ ਦੇ ਅੰਡਰ ਹੁੰਦੇ ਨੇ ਹੋਵੇ ਉਹਨੇ ਇਹਨੇ ਦੋ ਮਹੀਨੇ ਕੁ ਬਾਅਦ ਉਹਨੇ ਉਹਨੂੰ ਉਹੀ ਲਾਤਾ ਪ੍ਰੀਤ ਭਾਮਰਾ ਨਾ ਬਹੁਤ ਤਕੜਾ ਹੈਗਾ ਵਾ ਜੀ ਜੀ ਲੋਇਰ ਪੰਜਾਬੀ ਆ ਪਰ ਉਹ ਬਹੁਤ ਵਧੀਆ ਜੀ ਤੇ ਉਹਨੇ ਪਰ ਉਹ ਕੇਸ ਅਜੇ ਉਹ ਵੀ ਨਹੀਂ ਓਵਰ ਹੋਇਆ ਹੈਗਾ ਤੇ ਮੇਰੇ ਹਿਸਾਬ ਨਾਲ ਇਹ ਸਾਰੀ ਫੈਮਿਲੀ ਹੈ ਨਾ ਜਿਹੜੀ ਇਹਨਾਂ ਜੇਲ੍ਹ 'ਚ ਜਾ ਜਾਣਾ ਛੇ ਮਹੀਨੇ ਲਾਓ ਸੀ ਕਿਉਂਕਿ ਪ੍ਰੈਜ਼ੀਡੈਂਟ ਤੋਂ ਬਾਅਦ ਇਮਿਊਨਿਟੀ ਖਤਮ ਹੋ ਜਾਂਦੀ ਆ ਐਗਜ਼ੈਕਟਲੀ ਜੀ ਜੀ ਬਿਲਕੁਲ ਨਹੀਂ ਤੁਸੀਂ ਜੀ ਜੀ ਪ੍ਰੈਜ਼ੀਡੈਂਸ਼ੀਅਲ
ਕਮਿਊਨਿਟੀ ਚੱਲ ਰਹੀ ਹੈ ਨਾ ਉਹ ਸਾਰਾ ਐਗਜ਼ੈਕਟਲੀ ਜੋ ਆਰਗੂਮੈਂਟ ਇਹ ਬਣਾ ਰਹੇ ਸੀ ਕਿ ਦੇਖੋ ਪ੍ਰੈਜ਼ੀਡੈਂਟ ਤੇ ਉਹ ਰੂਲਸ ਨਹੀਂ ਲਾਗੂ ਹੁੰਦੇ ਵਿਚ ਬਾਏ ਦ ਵੇ ਇਜ਼ ਨਾਟ ਉਹ ਸਹੀ ਆਰਗੂਮੈਂਟ ਨਹੀਂ ਹੈਗਾ ਪ੍ਰੈਜ਼ੀਡੈਂਟ ਵੀ ਸਿਟੀਜ਼ਨ ਹੈ ਤੇ ਉਹ ਸੇਮ ਰੂਲਸ ਅਪਲਾਈ ਹੋਣੇ ਚਾਹੀਦੇ ਜੋ ਇੱਕ ਆਮ ਸਿਟੀਜ਼ਨ ਨੂੰ ਹੁੰਦੇ ਬਟ ਯੂ ਆਰ ਰਾਈਟ ਇਫ ਪ੍ਰੈਜ਼ੀਡੈਂਟ ਟਰੰਪ ਨਹੀਂ ਇਹ ਪ੍ਰੈਜ਼ੀਡੈਂਸੀ ਨੂੰ ਰਿਟੇਨ ਕਰਦੇ ਉਹਨਾਂ ਨੂੰ ਕਾਫੀ ਲੀਗਲ ਤੇ ਲਾਅ ਸੂਟ ਰਿਲੇਟਡ ਚੀਜ਼ਾਂ ਦਾ ਜਵਾਬ ਦੇਣਾ ਪੈਣਾ ਸੋ ਲੈਟਸ ਸੀ ਹਾਊ ਦੈਟ ਗੋਜ਼ ਜੀ ਹੁਣ ਤਾਂ IRS ਵੀ ਇਹਨਾਂ ਦੇ ਅੰਡਰ ਆ ਨਾ ਹੁਣ ਸਾਰਾ ਕੁਝ ਉਹ ਦਵਾਈ ਹੋਈ ਆ ਉਹ ਜਦੋਂ ਜਦੋਂ ਕੈਬਨਿਟ ਚੇਂਜ ਹੋਈ ਹੁਣ ਤੇ ਉਦੋਂ ਉਹਦੇ ਵੀ ਚੱਕੇ ਆਣਾ ਕੰਮ ਤੇ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਜਿਹੜਾ ਰੋਲਾ ਪਾਉਂਦੇ ਨਾ ਪੈਨਸਿਲਵੇਨੀਆ ਚ ਵੀ ਕਾਊਂਟਿੰਗ ਹੋਣੀ ਨਹੀਂ ਚਾਹੀਦੀ ਵੀ ਆਪ ਬਰਾਬਰ ਹੋ ਗਏ ਹੁਣ ਤੇ ਐਰੀਜ਼ੋਨਾ ਚ ਉਹ ਪਿੱਛੇ ਆ ਹੁਣ ਐਰੀਜ਼ੋਨਾ ਚ ਨਹੀਂ ਕੋਈ ਰੋਲਾ ਪਾ ਰਿਹਾ ਕਾਊਂਟਿੰਗ ਉੱਥੇ ਵੀ ਹੋ ਰਹੀ ਹੈ ਐਗਜ਼ੈਕਟਲੀ ਸੁਰਿੰਦਰ ਜੀ ਤੁਸੀਂ ਮੇਰੇ ਪ੍ਰੋਗਰਾਮ ਦੇ ਸਾਰੇ ਪੁਆਇੰਟਸ ਆਲਰੇਡੀ ਮੈਂਸ਼ਨ ਕਰ ਰਹੇ ਹੋ ਪੈਨਸਿਲਵੇਨੀਆ ਤੇ ਬੈਲਟ ਕਾਊਂਟਿੰਗ ਦੀ ਗੱਲ ਮੈਂ ਦਰਸ਼ਕਾਂ ਨਾਲ ਕਰਨੀ ਚਾਹੁੰਦੀ ਸੀ ਬਟ ਆਮ ਸੋ ਗਲੈਡ ਤੁਸੀਂ ਇਸ ਚੀਜ਼ ਦਾ ਮੈਂਸ਼ਨ ਕੀਤਾ ਐਬਸੋਲੂਟਲੀ ਦੇਖੋ ਇੱਥੇ ਸਿੰਪਲ ਚੀਜ਼ ਹੈ ਇੱਕ ਪਾਰਟੀ ਕਹਿ ਰਹੀ ਹੈ ਇੱਕ ਸਾਈਡ ਕਹਿ ਰਹੀ ਹੈ ਕਿ ਤੁਸੀਂ ਸਾਰੀ ਵੋਟਾਂ ਨੂੰ ਗਿਣੋ ਹਰ ਇੱਕ ਵੋਟ ਗਿਣੀ ਜਾਣੀ ਚਾਹੀਦੀ ਹੈ ਇਹ ਡੈਮੋਕ੍ਰੇਸੀ ਹੈਗੀ ਹੈ ਕੰਟਰੀ ਦੇ ਵਿੱਚ ਦੂਜੀ ਸਾਈਡ ਕਹਿ ਰਹੀ ਹੈ ਨਹੀਂ ਤੁਸੀਂ ਉਹੀ ਵੋਟ ਗਿਣੋ ਜੋ ਸਾਨੂੰ ਹੈਲਪ ਕਰ ਸਕਦੀ ਹੈ ਜੋ ਸਾਨੂੰ ਹਰਟ ਕਰ ਸਕਦੀ ਹੈ ਉਹਨੂੰ ਤੁਸੀਂ ਰਹਿਣ ਦਿਓ ਰਾਈਟ ਸੋ ਇਹ ਕਿੱਦਾਂ ਦਾ ਲੌਜਿਕ ਹੋਇਆ ਬਟ ਥੈਂਕ ਯੂ ਸੋ ਮਚ ਸੁਰਿੰਦਰ ਜੀ ਤੁਹਾਡੀ ਕਾਲ ਲਈ ਇੱਕ ਗੱਲ ਹੋਰ ਮੈਂ ਕਹਿਣੀ ਚਾਹੁੰਦਾ ਪੈਨਸਿਲਵੇਨੀਆ ਦੀ ਨਾ ਇਹ ਫਰਾਡ ਵੋਟ ਵੋਟਰ ਫਰਾਡ ਦੀ ਗੱਲ ਕਰ ਰਹੇ ਨੇ ਪੈਨਸਿਲਵੇਨੀਆ ਹਰੇਕ ਜਿਹੜਾ ਮੇਲ ਇਨ ਬੈਲਟ ਆ ਨਾ ਉੱਤੇ ਬਾਰਕੋਡ ਹੁੰਦੀ ਆ ਜੀ ਹਰੇਕ ਯੂਨੀਕ ਬਾਰਕੋਡ ਆ ਉਹਨੂੰ ਇੱਕ ਵਾਰੀ ਸਕੈਨ ਕਰ ਸਕਦੀ ਆ ਮਸ਼ੀਨ ਜੀ ਤੁਸੀਂ ਦੋ ਵਾਰੀ ਕਰੋਗੇ ਤਾਂ ਐਰਰ ਆ ਜਾਂਦਾ ਤੇ ਐਕਚੁਅਲੀ ਇਨ ਪਰਸਨ ਵੋਟਿੰਗ ਆ ਜਿਹੜੀ ਪੈਨਸਿਲਵੇਨੀਆ ਚ ਉਹ ਜ਼ਿਆਦਾ ਖਤਰਨਾਕ ਆ ਜੇ ਕਹਿੰਦੇ ਰੋਲ ਅਪ ਹੁੰਦੇ ਨਾ ਵਾਓ ਗੁੱਡ ਟੂ ਜਿਹੜੀ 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 ਮੇਲ ਇਨ ਵੋਟਿੰਗ ਪੈਨਸਿਲਵੇਨੀਆ ਚ ਉਹ ਜ਼ਿਆਦਾ ਸੇਫ ਆ Wow, that's so such interesting information. ਇੱਕ ਵਾਰੀ ਫਿਰ ਥੈਂਕ ਯੂ ਸੁਰਿੰਦਰ ਜੀ ਤੁਸੀਂ ਕਾਲ ਕੀਤੀ ਐਂਡ ਪੈਨਸਿਲਵੇਨੀਆ ਬਾਰੇ ਵੀ ਹੋਰ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਸਤਿ ਸ਼੍ਰੀ ਅਕਾਲ ਤੁਸੀਂ ਔਨ ਏਅਰ ਹੋ ਹਾਂਜੀ ਅਸ਼ਮਿਤਾ ਜੀ ਸਤਿ ਸ਼੍ਰੀ ਅਕਾਲ ਬੰਦੇਸ਼ਾ ਜੀ ਕੀ ਹਾਲ ਹੈ ਪ੍ਰੋਗਰਾਮ ਦੇ ਵਿੱਚ ਸਵਾਗਤ ਤੁਹਾਡਾ ਦੱਸੋ ਬਿਲਕੁਲ ਠੀਕ ਠਾਕ ਅਸ਼ਮਿਤਾ ਜੀ ਬਹੁਤ ਵਧੀਆ ਪ੍ਰੋਗਰਾਮ ਤੁਸੀਂ ਦੇ ਰਹੇ ਹੋ ਕਵਰਿੰਗ ਦੇ ਰਹੇ ਹੋ ਪਰ ਸਭ ਤੋਂ ਪਹਿਲਾਂ ਤੁਸੀਂ ਇੱਕ ਸਵਾਲ ਪੁੱਛਿਆ ਸੀ ਵੀ ਮੈਂ ਜਾਣਨਾ ਚਾਹੁੰਦੀ ਹਾਂ ਕਿ ਸਾਡੇ ਟੀਵੀ ਰਾਹੀਂ ਜੋ ਲੋਕਾਂ ਨੂੰ ਅਸੀਂ ਅਵੇਅਰ ਕੀਤਾ ਵਾ ਉਹਦਾ ਕੀ ਇਫੈਕਟ ਹੋਇਆ ਵਾ ਕੀ ਅਸਰ ਹੋਇਆ ਵਾ ਸੋ ਮੇਰੇ ਨੌਲੇਜ ਦੇ ਵਿੱਚ ਸਭ ਤੋਂ ਪਹਿਲਾ ਟੀਵੀ ਚੈਨਲ ਆ ਜਸ ਪੰਜਾਬੀ ਜਿਹੜਾ ਇੱਥੇ ਅਮੈਰੀਕਨ ਵਾਈਸ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਹੋ ਰਹੀ ਆ ਉਹਦੇ ਬਾਰੇ ਜੋ ਕਵਰੇਜ ਤੁਸੀਂ ਦਿੱਤੀ ਆ ਰੋਡ ਟੂ ਵਾਈਟ ਹਾਊਸ ਵਾਸਤੇ ਵਾਈਟ ਹਾਊਸ ਟੂ ਯੂਰ ਹਾਊਸ ਤੁਸੀਂ ਲੋਕਾਂ ਨੂੰ ਅਵੇਖ ਕੀਤਾ ਇਹਦੇ ਵਿੱਚ ਔਰ ਮੇਰਾ ਖਿਆਲ ਆ ਜਿੰਨੀ ਵੋਟਿੰਗ ਐਰਕਾਂ ਜ਼ਿਆਦਾ ਹੋਈ ਆ ਅਮੈਰੀਕਨ ਲੋਕਾਂ 'ਚ ਇਹ ਇੰਡੋ ਕੈਨੇਡੀਅਨ ਅਮੈਰੀਕਨ ਲੋਕ ਜਿਹੜੇ ਨੇ ਜੇ ਉਹਨਾਂ ਨੇ ਵੀ ਵੱਧ ਵੋਟਿੰਗ ਕੀਤੀ ਆ ਤੇ ਉਹ ਤੁਹਾਡੀ ਐਫਰਟਸ ਕਰਕੇ ਕਿਉਂਕਿ ਯੂਰ ਵਾਇਸ ਇਜ਼ ਹਰਡ ਸੋ ਦਿਸ ਵਾਜ਼ ਅ ਟਾਈਮ ਵੈਨ ਯੂਰ ਵਾਇਸ ਕੁਡ ਬੀ ਹਰਡ ਸੋ ਤੁਸੀਂ ਲੋਕਾਂ ਨੂੰ ਇਸ ਜਗ੍ਹਾ 'ਤੇ ਲਿਆ ਖੜਾ ਕੀਤਾ ਕਿ ਤੁਹਾਡੀ ਆਵਾਜ਼ ਜਿਹੜੀ ਸੁਣੀ ਜਾਊਗੀ ਤਦ ਵੀ ਜੇ ਤੁਸੀਂ ਵੋਟਿੰਗ ਕਰੋਗੇ ਤੇ ਸੋ ਇਹ ਤੁਹਾਡੀ ਐਫਰਟ ਜਿਹੜੀ ਸੀਗੀ ਇਹ ਬਹੁਤ ਵਧੀਆ ਐਫਰਟ ਸੀਗੀ ਤੁਸੀਂ ਇਹਦੇ ਵਿੱਚ ਮੈਂ ਸਮਝਦਾ ਕਿ ਤੁਸੀਂ ਕਾਮਯਾਬ ਰਹੇ ਹੋ ਤੁਹਾਡੀ ਐਫਰਟ ਜਿਹੜੀ ਇਹ ਹੈ ਬਹੁਤ ਵਧੀਆ ਐਫਰਟ ਥੈਂਕ ਯੂ ਸੋ ਮਚ ਹਰਦੇਵ ਜੀ ਆਈ ਰੀਅਲੀ ਅਪਰੀਸ਼ੀਏਟ ਦੈਟ ਤੇ ਹਰਦੇਵ ਜੀ ਰੀਅਲੀ ਕੁਇਕਲੀ ਤੁਸੀਂ ਇਸ ਇਲੈਕਸ਼ਨ ਦੇ ਜੋ ਜਿਸ ਆਪਾਂ ਕਹਿ ਸਕਦੇ ਹਾਂ ਮੁਕਾਮ 'ਤੇ ਆਪਾਂ ਪਹੁੰਚ ਕੇ ਖੜ ਚੁੱਕੇ ਹਾਂ ਇਸ ਵੇਲੇ ਇਹਦੇ ਬਾਰੇ ਕੁਝ ਕਮੈਂਟ ਦੇਣਾ ਚਾਹੋਗੇ ਪਲੀਜ਼ ਦੇਖੋ ਜੇ ਬਿਲਕੁਲ ਇੰਪਾਰਸ਼ਲ ਹੋ ਕੇ ਆਪਾਂ ਕਹੀਏ ਕਿ ਕੋਈ ਵੀ ਚਾਹੇ ਮਿਸਟਰ ਜੋ ਬਾਈਡਨ ਚਾਹੇ ਟਰੰਪ ਪ੍ਰੈਜ਼ੀਡੈਂਟ ਜਿਹੜਾ ਵੀ ਵਾਈਟ ਹਾਊਸ 'ਚ ਦੁਬਾਰਾ ਟਰੰਪ ਜਾਂਦਾ ਜਾਂ ਜੋ ਬਾਈਡਨ ਆਉਂਦਾ ਵਾ ਦੇ ਵਿਲ ਡੂ ਦੇਅਰ ਡਿਊਟੀ ਦੇ ਵਿਲ ਫੁਲਫਿਲ ਦੇਅਰ ਸ਼ੁੱਡ ਫੁਲਫਿਲ ਦੇਅਰ ਪ੍ਰੋਮਿਸ ਵਟ ਦੇ ਡਿਡ ਟੂ ਦਾ ਪਬਲਿਕ ਪਰ ਇਹਦੇ ਵਿੱਚ ਹੁਣ ਕੁਛ ਲੋਕ ਟਰੰਪ ਨੂੰ ਕਹਿ ਰਹੇ ਨੇ ਇਹ ਆ ਉਹ ਆ ਯੇ ਆ ਸੋ ਪਹਿਲੀ ਵਾਰੀ ਲੋਕਾਂ ਨੇ ਉਹਨਾਂ ਨੂੰ ਲਿਆਂਦਾ ਸੀਗਾ ਕਿ ਹੀ ਵਾਂਟਡ ਟੂ ਟੋਟਲੀ ਚੇਂਜ ਦਾ ਸਿਸਟਮ ਹਿਜ਼ ਏਮ ਵਾਜ਼ ਟਾਰਗੇਟ ਵਾਜ਼ ਅਮੈਰੀਕਾ ਫਸਟ ਸੋ ਕੋਈ ਉਹਨੇ ਮਾੜਾ ਕੰਮ ਨਹੀਂ ਕੀਤਾ ਇਕਾਨਮੀ ਬਹੁਤ ਵਧੀਆ ਹੋਈ ਉਹਦੇ ਹੁੰਦਿਆਂ ਜਾਬ ਕ੍ਰੀਏਟਸ ਕੀਤੀਆਂ ਉਹਨੇ ਨਾਰਥ ਕੋਰੀਆ ਦਾ ਜਿਹੜਾ ਉਹ ਟਿਮ ਚੌਂਗ ਯੂ ਸੀ ਉਹਦੇ ਨਾਲ ਉਹਨੇ ਫਰੈਂਡਸ਼ਿਪ ਬਣਾਈ ਕਿ ਦੁਨੀਆ ਤੋਂ ਜਿਹੜਾ ਇਹਦਾ ਹੈਗਾ ਲੜਾਈ ਦਾ ਖਤਰਾ ਉਹ ਟਲੇ ਹਾਂਜੀ ਇਮੀਗ੍ਰੇਸ਼ਨ ਦੇ ਵਿੱਚ ਉਹ ਸਟ੍ਰਿਕਟ ਆ ਅਤੇ ਦੋਜ਼ ਲਾਜ਼ ਆਰ ਗੁੱਡ ਫਾਰ ਦਾ ਕੰਟਰੀਜ਼ ਕੁਝ ਲੋਕਾਂ ਨੂੰ ਨਹੀਂ ਲੱਗਦੇ ਚੰਗੇ ਕਿ ਇਲੀਗਲ ਲੋਕ ਜ਼ਿਆਦਾ ਇਸ ਦੇਸ਼ ਵਿੱਚ ਦਾਖਲ ਹੋਈ ਜਾਣਗੇ ਉਹ ਵੀ ਨਹੀਂ ਠੀਕ ਹੈਗਾ ਸੋ ਹੀ ਇਜ਼ ਅ ਸਟਰੋਂਗ ਡਿਸੀਜ਼ਨ ਮੇਕਰ ਪਰਸਨ ਤੇ ਕਈ ਵਾਰੀ ਹੁੰਦਾ ਜਦੋਂ ਤੁਸੀਂ ਡਿਸੀਜ਼ਨ ਮੇਕਰ ਹੁੰਦੇ ਹੋ ਸਟਰੋਂਗ ਹੁੰਦੇ ਹੋ ਤੇ ਤੁਹਾਡੇ ਆਪਣੇ ਲੋਕ ਤੁਹਾਡੀ ਜਿਹੜੀ ਹੈਗੀ ਨਾ ਸੋਹਬਤ ਤੁਹਾਡੀ ਜਿਹੜੀ ਕੁਆਲਿਟੀ ਹੁੰਦੀ ਆ ਉਹਦੇ ਕਰਕੇ ਤੁਹਾਡੇ ਨਾਲ ਈਰਖਾ ਕਰਨ ਲੱਗ ਪੈਂਦੇ ਆ
ਸੋ ਇਹਦਾ ਉਹਨੂੰ ਕੋਵਿਡ 19 ਦਾ ਜਿਹੜਾ ਹੈਗਾ ਉਹਦੇ ਕਰਕੇ ਆਪੋਜੀਸ਼ਨ ਨੇ ਬੜਾ ਰੌਲਾ ਪਾਇਆ। ਸੋ ਮੇਰੇ ਖਿਆਲ ਵਿੱਚ ਇਹ ਕੋਈ ਜਾਦੂ ਨਹੀਂ ਸੀ ਜਿਹੜਾ ਜਾਦੂ ਨਾਲ ਟਰੰਪ ਨੇ ਠੀਕ ਕਰ ਦੇਣਾ ਸੀਗਾ। ਹੀ ਡਿਡ ਇਟ ਐਫਰਟ ਮੇ ਬੀ ਹੀ ਵਾਸ ਲਿਟਲ ਲੇਟ। ਸੋ ਦੂਸਰਾ ਜਿਹੜਾ ਵਿਲੀਅਮ ਫਲੈਟ ਦਾ ਹੋਇਆ ਉਹਨੂੰ ਪੁਲਿਸ ਵਾਲੇ ਨੇ ਇੱਕ ਨੇ ਮਾਰਤਾ, ਉਹਦੇ ਤੇ ਬੜੇ ਪ੍ਰੋਟੈਸਟ ਹੋਏ। ਸੋ ਇੰਜ ਸ਼ੋ ਕਰਨ ਦੀ ਕੋਸ਼ਿਸ਼ ਕੀਤੀ ਵੀ ਜਿਸ ਤਰ੍ਹਾਂ ਟਰੰਪ ਨੇ ਉਹਨੂੰ ਮਾਰਿਆ। ਸੋ ਜਿਹੜਾ ਮੀਡੀਆ ਖਾਸ ਕਰਕੇ ਆਈ ਵੁੱਡ ਸੇ ਅਮੈਰੀਕਨ ਮੀਡੀਆ ਉਹਨਾਂ ਨੇ ਤੇ ਆਪੋਜੀਸ਼ਨ ਨੇ ਕੋਸ਼ਿਸ਼ ਕੀਤੀ ਹਰ ਵੇਲੇ ਕਿ ਹੀ ਇਸ ਉਹਨੂੰ ਡੈਵਲ ਰਿਪ੍ਰੈਜ਼ੈਂਟ ਬਣਾਉਣ ਦੀ ਕੋਸ਼ਿਸ਼ ਕੀਤੀ ਆ ਕਿ ਡੈਵਲ ਪਰਸਨ ਆ। ਸੋ ਸਮਥਿੰਗ ਆਰ ਮੋਸਟ ਆਫ ਦ ਥਿੰਗਸ ਹੀ ਇਜ਼ ਨਾਟ ਬੈਡ ਪਰਸਨ ਐਂਡ ਆਈ ਵੁੱਡ ਸੇ ਮਿਸਟਰ ਜੋ ਬਾਈਡਨ ਇਜ਼ ਨਾਟ ਬੈਡ ਪਰਸਨ। ਇਹ ਲੋਕਾਂ ਦੀ ਵਿਹਲ ਆ, ਲੋਕੀ ਕਿੱਥੇ ਖਲੋਂਦੇ ਆ ਜਾਂ ਕਿਹੜੇ ਪੋਲੀਟੀਸ਼ੀਅਨ ਨੇ ਕਿਸ ਤਰ੍ਹਾਂ ਕਨਵਿੰਸ ਕਰ ਲਿਆ, ਹਿਪਨੋਟਾਈਜ਼ ਕਰ ਲਿਆ ਆਪਣੇ ਵੋਟਰਸ ਨੂੰ, ਤੇ ਜਿਹੜੇ ਵੋਟਰ ਨਹੀਂ ਸੀ ਅੱਗੇ ਵੋਟ ਪਾਉਂਦੇ ਉਹਨਾਂ ਨੇ ਵੀ ਵੋਟ ਪਾਈ ਆ। ਸੋ ਵਿਲ ਸੀ ਕਿਸ ਤਰ੍ਹਾਂ ਅੱਜ ਰਿਜ਼ਲਟ, ਕੱਲ ਨਹੀਂ ਆਏ, ਅੱਜ ਵੀ ਤੁਸੀਂ ਦੱਸ ਰਹੇ ਹੋ ਕਿ ਅੱਜ ਵੀ ਰਿਜ਼ਲਟ ਨਹੀਂ ਅਸੀਂ ਦੱਸ ਸਕਦੇ। ਬੜੀ ਵੱਡੀ ਤੁਹਾਡੀ ਰਿਸਪੋਂਸਿਬਿਲਟੀ ਆ ਐਂਡ ਵਿੱਚ ਜਿਹੜਾ ਪੜ੍ਹਿਆ ਲਿਖਿਆ ਆਦਮੀ ਆ ਉਹਨੂੰ ਪਤਾ ਵਾ ਕਿ ਨਵੇਦਾ ਦੀਆਂ ਜੇ ਸੀਟਾਂ ਜਿਹੜਾ ਵੀ 6 ਲੈ ਜਾਂਦਾ ਤੇ ਬਾਕੀ ਸੀਟਾਂ ਦੇ ਲਗਭਗ ਜਿਹੜੀਆਂ ਰਹਿੰਦੀਆਂ ਨੇ ਟਰੰਪ ਵਿਨ ਕਰ ਰਿਹਾ। ਜੇ ਨਵੇਡਾ ਕਲੀਅਰ ਹੋ ਜਾਂਦੀ ਹੈ ਕੱਲ 12 ਵਜੇ ਤੱਕ 6 ਵੋਟਾਂ ਲੈ ਜਾਂਦਾ ਜੋ ਬਾਈਡਨ, ਹੀ ਵਿਲ ਬੀ ਦ ਪ੍ਰੈਜ਼ੀਡੈਂਟ। ਐਗਜ਼ੈਕਟਲੀ, ਥੈਂਕ ਯੂ ਸੋ ਮਚ ਬੰਦੇਸ਼ਾ ਜੀ, ਅਪਰੀਸ਼ੀਏਟ ਯੋਰ ਕਾਈਂਡ ਵਰਡਸ ਐਂਡ ਤੁਹਾਡੇ ਕਮੈਂਟਸ ਇਸ ਚੀਜ਼ ਨੂੰ ਲੈ ਕੇ। ਬਟ ਦ ਵਿਲ ਆਫ ਦ ਪੀਪਲ ਦੀ ਗੱਲ ਹੋ ਰਹੀ ਹੈ ਕਿ ਇੱਥੇ ਦੇ ਇਸ ਮੁਲਕ ਦੇ ਲੋਕ ਕੀ ਚਾਹੁੰਦੇ ਹੈ ਐਂਡ ਆਫਕੋਰਸ ਤੁਹਾਨੂੰ ਪਤਾ ਹੈ ਇਹ ਇਲੈਕਸ਼ਨ ਪੋਪੂਲਰ ਵੋਟ ਦੇ ਨਾਲ ਨਹੀਂ ਡਿਸਾਈਡ ਹੁੰਦੀ। ਸੋ ਟੈਕਨੀਕਲੀ ਇਟਸ ਨੋਟ ਦ ਵਿਲ ਆਫ ਦ ਪੀਪਲ। ਇੱਕ ਬਹੁਤ ਵੱਡੀ ਸਟੇਟ ਉੱਭਰ ਕੇ ਆ ਰਹੀ ਹੈ ਐਜ਼ ਏ ਤੁਸੀਂ ਕਹਿ ਲਓ ਕੰਟੈਸਟਿਡ ਹੌਟ ਜ਼ੋਨ ਇਸ ਇਲੈਕਸ਼ਨ ਦੇ ਵਿੱਚ। ਗੱਲ ਹੋ ਰਹੀ ਹੈ ਪੈਨਸਿਲਵੇਨੀਆ ਦੇ, ਸਾਡੇ ਕਾਲਰ ਨੇ ਵੀ ਕੁਝ ਜਾਣਕਾਰੀ ਪੈਨਸਿਲਵੇਨੀਆ ਦੇ ਬਾਰੇ ਸ਼ੇਅਰ ਕੀਤੀ। ਸਾਡੇ ਨੈਕਸਟ ਗੈਸਟ ਸਾਨੂੰ ਜੁਆਇਨ ਕਰੇ ਫਰੋਮ ਫਿਲਡੈਲਫੀਆ। ਪਲੀਜ਼ ਜੁਆਇਨ ਮੀ ਇਨ ਵੈਲਕਮਿੰਗ ਮਿਸ ਅਕੰਸ਼ਾ ਕਾਲਰਾ ਜੀ, ਹੂ ਇਜ਼ ਐਨ ਅਟਰਨੀ ਐਟ ਲਾਅ ਇਨ ਫਿਲਡੈਲਫੀਆ। ਮਿਸ ਕਾਲਰਾ, ਵੈਲਕਮ ਟੂ ਦ ਪ੍ਰੋਗਰਾਮ, ਤੁਹਾਡਾ ਸਵਾਗਤ ਸਾਡੇ ਸ਼ੋਅ ਦੇ ਵਿੱਚ। ਸਤਿ ਸ਼੍ਰੀ ਅਕਾਲ। ਅਲਸ਼ਮਿਤਾ, ਹਾਊ ਆਰ ਯੂ? ਗੁੱਡ ਟੂ ਹੈਵ ਯੂ। ਤੁਸੀਂ ਪਹਿਲੇ ਵੀ ਸਾਡੇ ਨਾਲ ਜੁੜ ਚੁੱਕੇ ਹੋ, ਤੁਸੀਂ ਇਸ ਲੀਗਲ ਫੀਲਡ ਦੇ ਵਿੱਚ ਕਿੰਨੇ ਸਾਲਾਂ ਤੋਂ ਪ੍ਰੈਕਟਿਸ ਕਰ ਰਹੇ ਹੋ, ਖਾਸ ਕਰਕੇ ਇਮੀਗ੍ਰੇਸ਼ਨ ਸਾਈਡ 'ਤੇ, ਬਟ ਮੋਸਟ ਇੰਪੋਰਟੈਂਟਲੀ ਤੁਸੀਂ ਜੁਆਇਨ ਕਰ ਰਹੇ ਹੋ ਸਾਨੂੰ ਫਿਲਡੈਲਫੀਆ ਤੋਂ ਐਂਡ ਅੱਜ ਪੈਨਸਿਲਵੇਨੀਆ, ਮਤਲਬ ਪੂਰੀ ਦੁਨੀਆ ਦੀ ਨਜ਼ਰ ਪੈਨਸਿਲਵੇਨੀਆ 'ਤੇ ਹੈਗੀ ਐਂਡ ਖਾਸ ਕਰਕੇ ਟਰੰਪ ਕੈਂਪੇਨ ਦੀ, ਜਿਨ੍ਹਾਂ ਨੇ ਇੱਕ ਲਾਅ ਸੂਟ ਵੀ ਲਾਂਚ ਕੀਤਾ ਹੈ। ਸਭ ਤੋਂ ਪਹਿਲੇ ਕਾਲਰਾ ਜੀ, ਮੈਂ ਚਾਹਾਂਗੀ ਕਿ ਤੁਸੀਂ ਸਾਨੂੰ ਦੱਸੋ, ਰੂਡੀ ਜੁਲੀਆਨੀ, ਫੋਰਮਰ ਮੇਅਰ ਆਫ ਨਿਊਯਾਰਕ ਸਿਟੀ, ਜੋ ਪ੍ਰੈਜ਼ੀਡੈਂਟ ਟਰੰਪ ਦੇ ਪਰਸਨਲ ਲੋਅਰ ਦੇ ਤੌਰ 'ਤੇ ਹੁਣ ਓਪਰੇਟ ਕਰ ਰਹੇ, ਅਤੇ ਪ੍ਰੈਜ਼ੀਡੈਂਟ ਟਰੰਪ ਦੇ ਬੇਟੇ ਨੇ ਅੱਜ ਤੁਹਾਡੇ ਸ਼ਹਿਰ 'ਚ ਆ ਕੇ ਕੀ ਕੀਤਾ? ਸੋ ਹਾਂਜੀ, ਉਹ ਅੱਜ ਸ਼ਾਮ ਨੂੰ ਐਰਿਕ ਟਰੰਪ, ਪ੍ਰੈਜ਼ੀਡੈਂਟ ਟਰੰਪਸ ਸਨ ਐਂਡ ਰੂਡੀ ਜੁਲੀਆਨੀ, ਦੇ ਵਰ ਹੇਅਰ ਇਨ ਫਿਲਡੈਲਫੀਆ। ਫਿਲਡੈਲਫੀਆ ਕਨਵੈਨਸ਼ਨ ਸੈਂਟਰ, ਪੈਨਸਿਲਵੇਨੀਆ ਕਨਵੈਨਸ਼ਨ ਸੈਂਟਰ ਹੈ ਜਿੱਥੇ ਵੋਟਿੰਗ ਦੀ ਵੋਟਾਂ ਦੀ ਕਾਊਂਟਿੰਗ ਚੱਲ ਰਹੀ ਹੈ ਇਸ ਟਾਈਮ। ਜਿਹੜੀਆਂ ਮੇਲ ਇਨ ਬੈਲਟਸ ਹੈ, ਐਬਸੈਂਟੀ ਬੈਲਟਸ ਹੈ, ਉਹਨਾਂ ਦੀ ਕਾਊਂਟਿੰਗ ਚੱਲ ਰਹੀ ਹੈ। ਸੋ ਦੇ ਵਰ ਹੇਅਰ ਸੇਇੰਗ ਕਿ ਜਿਹੜੇ ਸਾਡੇ ਪੋਲ ਓਬਜ਼ਰਵਰਸ ਹੈ, ਰਿਪਬਲਿਕਨ ਪੋਲ ਓਬਜ਼ਰਵਰਸ ਹੈ, ਉਹਨਾਂ ਨੂੰ ਜਿਹੜੀ ਕਾਊਂਟਿੰਗ ਚੱਲ ਰਹੀ ਹੈ ਉਸਨੂੰ ਓਬਜ਼ਰਵ ਨਹੀਂ ਕੀਤਾ ਦੇਨ ਕਰਨ ਦੇ ਰਹੇ। ਉਹਨਾਂ ਨੂੰ ਕਹਿ ਰਹੇ ਹਾਂ ਕਿ ਇੱਕ ਫੈਂਸ 20-30 ਫੀਟ ਅਵੇ ਫਰੋਮ ਵੇਅਰ ਦ ਪੋਲਿੰਗ ਦ ਕਾਊਂਟਿੰਗ ਇਜ਼ ਗੋਇੰਗ ਔਨ, ਉਹਦੇ ਪਿੱਛੇ ਖੜਾ ਕੀਤਾ ਹੋਇਆ। ਸੋ ਸਾਨੂੰ ਉਹ ਠੀਕ ਤਰ੍ਹਾਂ ਦੇਖਣ ਨਹੀਂ ਦੇ ਰਹੇ ਐਂਡ ਦੇ ਆਰ ਅਲੈਜਿੰਗ, ਦ ਟਰੰਪ ਐਡਮਿਨਿਸਟ੍ਰੇਸ਼ਨ ਇਜ਼ ਅਲੈਜਿੰਗ ਦੈਟ ਦੇਰ ਇਜ਼ ਅ ਲੋਟ ਆਫ ਫਰਾਡ ਗੋਇੰਗ ਔਨ ਹੀਅਰ। ਸੋ ਦੇ ਆਰ ਸੇਇੰਗ, ਉਸ ਟਾਈਮ ਜਿਹੜੀ ਉਹਨਾਂ ਦੀ ਲਾਈਵ ਆ ਰਹੀ ਸੀਗੀ ਕਿ ਅਸੀਂ ਪੈਨਸਿਲਵੇਨੀਆ ਚ ਲਾਅ ਸੂਟ file kar rahe hain, we'll go all the way to the Supreme Court. Jee. And while we were on break, I was just reading up on the news. Already multiple suits Pennsylvania ch pehla bhi ho gaye si file, hor bhi I think at 9:55 the reporter Philadelphia Inquirer di Trump sues in Pennsylvania, Michigan and Georgia laying ground for contesting outcome. So they are, as we speak, the lawyers acting on behalf of the Trump campaign are filing lawsuits in all these states. Mm-hmm. Pennsylvania is being very heavily it's become very contentious because ethe da jera governor hai or Democratic governor hai, or Philadelphia which is the largest city in Pennsylvania, ethe da jera mayor hai oh bhi Democratic mayor hai. Philadelphia ch pichle hafte to already National Guard ethe governor ne appoint kiti hui hai because last week Philadelphia ch protests hoya si, us to baad looting vagera bhi hoyi si in response to or protesting against the killing of an African American
Walter Wallace, the death day against protests in Yazi, which took an ugly turn. And so the National Guard was called for that, and they are still in place, asked to stay here for another few days, ताकि election process complete हो जाए. And as we speak right now in Center City, which is where I am, protests, दो तरह के protests चल रही हैं. एक because आज पुलिस ने थोड़ी footage release की थी है, जड़ी killing हुई है उसकी, जड़ी body camera की footage है वो release हुई है, उसकी protest चल रही है, और दूसरी है जड़ी election की protest चल रही है. So Philadelphia is tense. It's very tense. Miss Kalra, मैं तुहानू इत्थे पूछना चाहनी है, जो सानू खबर मिल रही है दैट यू नो पेंसिलवेनिया दे विच जो वोटां इस वेले गिनिया जा रही हैं, दैट्स प्राइमरली तुहाडी मेल इन वोट्स, राइट? एंड उन्हां दे विचों जो बाइडन नू किस लैवल दी एडवांटेज उन्हां दी कैंपेन एक्सपैक्ट कर रही है, सानू ये भी सुनन नू मिल रहा है कि ट्रंप कैंपेन कह रही है कि तुसी ये वोटां ना गिनो, बट तुसी उत्थे वोटां गिनो जिथे सानू फायदा होएगा, जिस तरह एरिजोना विच कुछ हो सकता है, मे बी नवाडा विच कुछ हो सकता है. इहदे विच कोई सच्चाई कि पेंसिलवेनिया दे विच ट्रंप कैंप दे सपोर्टर्स या ऑफिशियल्स कोशिश करे कि वोटां ना गिनिया जान? व्हाट माय अंडरस्टैंडिंग इज के ओ ए नहीं कह रहे कि तुसी वोटां ना गिनो, व्हेन यस दे आर सेइंग कि तुसी रोको, बट उनका रीजन ए है कि तुसी जेडी वोट काउंटिंग इत्थे चल रही है पेंसिलवेनिया च, असी उसनू ट्रस्ट नहीं करते. दैट्स व्हाट दे आर सेइंग. आई सी. व्हाट दे आर सेइंग इज द वे यू आर कंडक्टिंग द काउंटिंग प्रोसेस, वी हैव नो कॉन्फिडेंस इन दैट, वी डोंट ट्रस्ट इट, बिकॉज तुसी सानू उसनू ऑब्जर्व नहीं करन दे रहे. सो दैट्स व्हाट दे आर अलेजिंग. सी, पेंसिलवेनिया इज अ वेरी बिग स्टेट, एंड पेंसिलवेनिया इज फ्लैंक्ड बाय टू सिटीज. एक सिटी है फिलाडेल्फिया, जरा पेंसिलवेनिया दे ईस्ट जो है, फिलाडेल्फिया तो बाद न्यू जर्सी शुरू हो जाता है. दूसरा जेड़ा कोना है पेंसिलवेनिया स्टेट का, वो है पिट्सबर्ग. दीज टू आर द लार्जेस्ट सिटीज इन पेंसिलवेनिया. ये अर्बन पॉपुलेशन है, इत्थे दी जेड़ी ज्यादा वोटिंग है सिटीज दी और सराउंडिंग काउंटीज दी, सबर्ब्स दी, वो ज्यादा डेमोक्रेट्स नू मिलेगी. पर जेड़ा रेस्ट ऑफ द स्टेट है, एक्चुअली देयर इज अ फेमस कहा कोर्ट है किसी और पॉलिटिशियन द टाइम दी गई थी कि पेंसिल्वेनिया इज फिलाडेल्फिया ऑन द ईस्ट एंड पिट्सबर्ग ऑन द वेस्ट एंड अलबामा इन बिटवीन. Middle of the country, absolutely. Kamsha ji, in your final comment, I just want to know, Biden or Trump, Pennsylvania kis paase jaoga? I haven't checked the latest counts, but at my last count, I mean last check of the count, Trump seems to be leading by quite a large number in Pennsylvania. I think Pennsylvania could be going for Trump. जी, मिस आकांक्षा कालरा जी, थैंक यू सो मच फॉर जॉइनिंग अस. तुसी ऑन द ग्राउंड सानू इनफॉर्मेशन दिती कि फिलाडेल्फिया विच किस तरह का माहौल, ना कि इलेक्शन नू लैके, बट ऑलरेडी जो उत्थे पुलिस शूटिंग रीसेंटली हुई है उन्नू लैके अनरेस्ट किस तरह प्ले आउट हो रहा है. आई होप यू स्टे सेफ एंड योर फैमिली स्टे सेफ जिथे तुसी हैगे. थैंक यू अगेन फॉर जॉइनिंग अस, हैव अ गुड रेस्ट ऑफ योर नाइट. सत श्री अकाल. यू टू. थैंक यू. सत श्री अकाल. एंड जिथे पेंसिलवेनिया की गल आती है, इस स्टेट नू जितना प्रेजिडेंट ट्रंप लई बिल्कुल ही एब्सोल्यूटली इंपॉर्टेंट है, जो बाइडेन ने नॉट सो मच. गल इस तरह जारी रहेगी. ब्रेक तो उस पार, ब्रेक तो बाद एक बार फिर सारे का स्वागत. तुसी वेख रहे हो प्रोग्राम अज दा मुद्दा, ते ए प्रोग्राम अज तुहाडा है. तुसी मैनू कॉल करके दसो कि तुहानू इस एक्सपीरियंस, इस इलेक्शन दी एक्सपीरियंस, साडी कवरेज दे नाल किस तरह तुहानू लग्या, की फायदा होया, की तुहाडे थॉट्स, क्वेश्चंस, कमेंट्स. ते कॉलर्स ऑलरेडी साडे नाल जुड़ चुके हैं. सत श्री अकाल, तुसी ऑन एयर हो. हाँ जी, सत श्री अकाल जी, अश्मिता जी. सत श्री अकाल जी, कौन बोल रहे हो, दसो? हाँ, मैं डॉक्टर बाजवा बोल रहा जी, शिकागो तो. जी डॉक्टर बाजवा जी, की तुहाडा कमेंट है? हाँ, इलेक्शन ते है जी. जी दसो. जो बाइडन दे जेड़ा वो बैटल कर रहे हैं और उदे जितन दे भी चांसेस है गए हैं, उदा कारण है भी एक तो वो लोका ने उन्हों एक यूनिटी कैंडिडेट वालों देखा, क्योंकि कंट्री दे विच काफी टेंशन सी गया, रेशियल इनइक्वालिटी चल रही सी जी, और उस तो अलावा ओदी जिहड़ी हेल्थ केयर पॉलिसी सी जी, ओ मेरे ख्याल ओनू ही ओ हेल्प कीता, जो ओबामा वाली केयर बनी सी ओनू ने कहा भी असी इनू
ਚਾਲੂ ਰੱਖਾਂਗੇ ਉਹਦੇ ਨਾਲ ਐਕਚੁਅਲੀ ਕਾਫੀ ਲੋਕਾਂ ਨੂੰ ਫਾਇਦਾ ਹੋਇਆ ਤੇ ਜਿਹੜੇ ਟਰੰਪ ਨੂੰ ਖਾਸ ਚੀਜ਼ਾਂ ਹਰਟ ਕੀਤੀਆਂ ਇੱਕ ਤਾਂ ਉਹਦੇ ਪਰਸਨਲ ਟੈਕਸਿਸ ਦਾ ਵੀ ਜਦੋਂ ਉਹ ਪਤਾ ਲੱਗਿਆ ਲੋਕਾਂ ਨੂੰ ਤੇ ਇਟ ਹਰਟ ਇਨ ਦਿਸ ਟਾਈਮ ਨਾਟ ਮੱਚ ਲਾਸਟ ਟਾਈਮ ਕਿਉਂਕਿ ਉਹ ਇੱਕ ਬੰਨੇ ਉਹ ਬਹੁਤ ਰਿਚ ਬੰਦਿਆਂ ਦਾ ਟੈਕਸ ਕੱਟ ਕਰ ਦਿੰਦੇ ਆ ਔਰ ਮਿਡਲ ਕਲਾਸ ਨੂੰ ਉਹਨਾਂ ਦੇ ਟੈਕਸ ਕੱਟ ਨਾਲ ਕੋਈ ਲੰਮਾ ਚੌੜਾ ਫਾਇਦਾ ਨਹੀਂ ਹੈ ਕਿਉਂ ਮੇਰੇ ਕੋਲ ਪਹਿਲਾਂ ਬਿਜ਼ਨਸ ਵੀ ਸੀ ਫਿਰ ਆਪਣਾ ਹੋਰ ਵੀ ਕੰਮ ਕਾਰ ਦੇਖਿਆ ਪਰ ਜਿਹੜੇ ਕਾਰਪੋਰੇਟ ਨੂੰ ਉਹਨਾਂ ਨੇ ਬਹੁਤ ਜ਼ਿਆਦਾ ਫਾਇਦਾ ਦੇ ਦਿੱਤਾ ਔਰ ਉਹਨਾਂ ਨੇ ਕੋਈ ਜਾਬ ਕੰਮ ਚ ਨਹੀਂ ਪੈਸੇ ਪਾਏ ਉਹਨਾਂ ਨੇ ਆਪਣੀਆਂ ਕੰਪਨੀਆਂ ਦੇ ਸਟਾਕ ਜਿਸ ਤਰ੍ਹਾਂ ਟ੍ਰਿਕਲ ਡਾਊਨ ਇਕਨੋਮਿਕਸ ਦੀ ਗੱਲ ਸਾਨੂੰ ਸੁਣਨ ਨੂੰ ਤਾਂ ਬਹੁਤ ਮਿਲਦੀ ਹੈ ਬਟ ਵੇਖਣ ਨੂੰ ਕੰਮ ਸੋ ਯੂਅਰ ਰਾਈਟ ਜੋ ਇਹ ਅਨਾਊਂਸ ਜਾਂ ਦੱਸਿਆ ਗਿਆ ਸੀ ਕਿ ਇਹ ਪੈਸੇ ਤੁਸੀਂ ਕਾਰਪੋਰੇਸ਼ਨਸ ਨੂੰ ਮਾਫ਼ ਕਰੋ ਅਤੇ ਉਹ ਕਾਰਪੋਰੇਸ਼ਨਸ ਅੱਗੇ ਗਾਂ ਜਾ ਕੇ ਉਸੀ ਸੇਵਿੰਗਸ ਨੂੰ ਕੰਪਨੀਜ਼ ਵਿੱਚ ਲੋਕਲ ਕਮਿਊਨਿਟੀਜ਼ ਦੇ ਵਿੱਚ ਇੰਪਲੋਈਜ਼ ਵਿੱਚ ਇਨਵੈਸਟ ਕਰੂਗੀ ਉਹ ਲੱਗਦਾ ਸਿਰਫ ਗੱਲਾਂ ਬਾਤਾਂ 'ਚ ਹੀ ਇਹ ਚੀਜ਼ਾਂ ਰਹਿ ਗਈਆਂ ਨਾਟ ਸੋ ਮਚ ਇਨ ਪ੍ਰੈਕਟਿਸ ਥੈਂਕ ਯੂ ਸੋ ਮਚ ਡਾਕਟਰ ਬਾਜਵਾ ਜੀ ਫੋਰ ਯੋਰ ਕਾਲ ਅਪਰੀਸ਼ੀਏਟ ਤੁਸੀਂ ਕਾਲ ਕਰਕੇ ਸਾਡੇ ਨਾਲ ਜੁੜੇ ਸਤਿ ਸ਼੍ਰੀ ਅਕਾਲ ਤੁਸੀਂ ਔਨ ਏਅਰ ਹੋ ਹੈਲੋ ਹੈਲੋ ਸਤਿ ਸ਼੍ਰੀ ਅਕਾਲ ਪਰਮਜੀਤ ਜੀ ਫਰੋਮ ਇੰਡੀਅਨਐਪਲਿਸ ਸੋ ਗੁੱਡ ਟੂ ਹੀਅਰ ਫਰੋਮ ਯੂ ਅਗੈਨ ਰੀਸੈਂਟਲੀ ਤੁਹਾਡੇ ਕੋਲ ਆਏ ਸੀ ਉੱਥੇ ਪ੍ਰੋਗਰਾਮ ਕੀਤਾ ਸੀ ਜਿਹਦੇ ਵਿੱਚ ਤੁਸੀਂ ਹਿੱਸਾ ਵੀ ਪਾਇਆ ਸੋ ਆਮ ਗਲੈਡ ਤੁਸੀਂ ਅੱਜ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜ ਰਹੇ ਹੋ ਕੀ ਤੁਹਾਡੇ ਕੋਮੈਂਟਸ ਖਿਆਲ ਵਿਚਾਰ ਇਸ ਇਲੈਕਸ਼ਨ ਨੂੰ ਲੈ ਕੇ ਅਤੇ ਇੰਡੀਅਨਐਪਲਿਸ ਵਿੱਚ ਕੀ ਕੁਛ ਡਿਵੈਲਪ ਹੋ ਰਿਹਾ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਇਸ ਵਾਰੀ ਵੀ ਬਾਹਲੀ ਜ਼ਿਆਦਾ ਲੌਜਿਕ ਹੋਈ ਆ ਜਿੰਨਾ ਵੀ ਬਹੁਤ ਜ਼ਿਆਦਾ ਨੈਕ ਟੂ ਨੈਕ ਫਸਵਾਂ ਹੀ ਮੈਚ ਚੱਲ ਰਿਹਾ ਆ ਜੀ ਤੇ ਹਜੇ ਸਾਰਿਆਂ ਦੀਆਂ ਨਜ਼ਰਾਂ ਹੁਣ ਨਵਾਡਾ ਤੇ ਟਿਕੀਆਂ ਆ ਜੋ ਕਿੱਧਰ ਨੂੰ ਜਾਂਦੀ ਆ ਸਟੇਟ ਬਾਕੀ ਇੰਡੀਅਨ ਐਪਲਸ ਵਧੀਆ ਗੁੱਡ ਸ਼ੇਪ ਚੱਲ ਰਿਹਾ ਠੀਕ ਆ ਬਿਜ਼ਨਸ ਵਾਈਜ਼ ਠੀਕ ਆ ਸਭ ਕੁਛ ਤੇ ਬਾਕੀ ਗੱਲ ਇਲੈਕਸ਼ਨ ਦੀ ਆ ਜਿਹੜੀ ਇੰਡੀਆਨਾ ਸਟੇਟ ਆ ਉਹ ਰਿਪਬਲਿਕਨ ਸਟੇਟ ਆ ਆਲ ਦਾ ਟਾਈਮ ਹੀ ਉਹ ਤਾਂ ਸਭ ਨੂੰ ਪਤਾ ਹੀ ਆ ਤੇ ਬਾਕੀ ਦੂਸਰਾ ਜੋ ਵੀ ਆ ਪ੍ਰੈਜੀਡੈਂਟ ਆ ਕੋਈ ਵੀ ਆਵੇ ਦੋਨਾਂ ਚੋਂ ਦੋਨੇ ਹੀ ਠੀਕ ਹੈ ਪਰ ਕੰਟਰੀ ਫਸਟ ਆ ਜੋ ਵੀ ਹੈ ਟਰੰਪ ਵੀ ਲਾਸਟ 4 ਈਅਰ ਵਧੀਆ ਰਿਹਾ ਬਿਜ਼ਨਸ ਵਾਈਜ਼ ਵਧੀਆ ਰਿਹਾ ਸਾਰਾ ਕੁਛ ਹੀ ਤੇ ਜੋ ਬਾਈਡਨ ਦਾ ਵੀ ਐਕਸਪੀਰੀਅੰਸ ਬਹੁਤ ਜ਼ਿਆਦਾ ਆ ਉਹ ਪਹਿਲਾਂ ਵਾਈਸ ਪ੍ਰੈਜੀਡੈਂਟ ਵੀ ਰਹਿ ਚੁੱਕਾ ਜੀ ਉਹਨਾਂ ਦਾ ਤਾਂ 40 ਤੋਂ ਵੱਧ ਸਾਲਾਂ ਦਾ ਤੇ ਗਵਰਨਮੈਂਟ ਵਿੱਚ ਹੀ ਐਕਸਪੀਰੀਅੰਸ ਉਹਨਾਂ ਦਾ ਹੈਗਾ ਸੋ ਐਟਲੀਸਟ ਇਸ ਚੀਜ਼ ਨੂੰ ਲੈ ਕੇ ਕੁਛ ਤਾਂ ਕੰਫਰਟ ਲੋਕਾਂ ਨੂੰ ਮਹਿਸੂਸ ਹੋਣੀ ਚਾਹੀਦੀ ਹੈ ਦੈਟ ਇਫ ਜੋ ਬਾਈਡਨ ਜਿੱਤ ਜਾਂਦੇ ਪ੍ਰੈਜ਼ੀਡੈਂਸੀ ਦੈਟ ਉਹ ਉਸ ਲੈਵਲ ਦਾ ਐਕਸਪੀਰੀਅੰਸ ਗਵਰਨਮੈਂਟ ਦੇ ਵਿੱਚ ਲੈ ਕੇ ਆ ਰਹੇ ਜਿਹਦੀ ਸਾਨੂੰ ਆਪਾਂ ਕਹਿ ਸਕਦੇ ਇਸ ਕੰਟਰੀ ਵਿੱਚ ਆਦਤ ਹੈ ਰਾਈਟ ਇੱਥੇ ਦੇ ਪ੍ਰੈਜ਼ੀਡੈਂਟਸ ਯੂਜੂਅਲੀ ਉਸ ਤਰ੍ਹਾਂ ਦੇ ਕ੍ਰੀਡੈਂਸ਼ੀਅਲਸ ਐਂਡ ਮੈਰਿਟਸ ਲੈ ਕੇ ਆਉਂਦੇ ਇਸ ਆਫਿਸ ਦੇ ਵਿੱਚ ਬਟ ਐਨੀਵੇਜ਼ ਥੈਂਕ ਯੂ ਸੋ ਮਚ ਪਰਮਜੀਤ ਸਿੰਘ ਸਿੱਧੂ ਜੀ ਫਰੋਮ ਇੰਡੀਅਨਐਪਲਿਸ ਤੁਸੀਂ ਜੁੜੇ ਸਾਡੇ ਨਾਲ ਟਾਕ ਟੂ ਯੂ ਸੂਨ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਅਸ਼ਵਾ ਜੀ ਸੋ ਤੁਸੀਂ ਬਹੁਤ ਵਧੀਆ ਪ੍ਰੋਗਰਾਮ ਲੈ ਕੇ ਆਏ ਆ ਨੌਕਰੀ ਦਾ ਨੌਕਰੀ ਤਰੱਕੀ ਕਰੋ ਜੀ ਥੈਂਕ ਯੂ ਜੀ ਸਾਡੀਆਂ ਕੁਛ ਵੀ ਵਿਸ਼ੇਸ਼ ਤੁਹਾਡੇ ਨਾਲ ਆ ਥੈਂਕ ਯੂ ਸਤਿ ਸ਼੍ਰੀ ਅਕਾਲ ਥੈਂਕ ਯੂ ਸਿੱਧੂ ਜੀ ਸਤਿ ਸ਼੍ਰੀ ਅਕਾਲ ਤੁਸੀਂ ਔਨ ਏਅਰ ਹੋ ਹੈਲੋ ਹੈਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਦੱਸੋ ਤੁਸੀਂ ਔਨ ਏਅਰ ਹੋ ਹਾਂਜੀ ਮੈਂ ਨਾ ਆਪਣਾ ਪਹਿਲਾਂ ਤਾਂ ਮੈਂ ਇਹ ਕਹਾਂਗਾ ਕਿ ਪੂਰੇ ਜੱਟ ਪੰਜਾਬੀ ਟੀਮ ਦਾ ਦੇ ਦਿਓ ਧੰਨਵਾਦ ਕਰਨਾ ਚਾਹਾਂਗਾ ਜੋ ਕਿ ਸਾਨੂੰ ਪੂਰਾ ਇਲੈਕਸ਼ਨ ਦਾ ਲਾਈਫ ਸਾਨੂੰ ਮਤਲਬ ਟੀਵੀ ਦਿਖਾਉਂਦੇ ਪਏ ਪਲ ਪਲ ਦੀ ਖਬਰ ਸਾਨੂੰ ਟੀਵੀ ਦਿੰਦੇ ਪਏ ਨੇ ਥੈਂਕ ਯੂ ਜੀ ਥੈਂਕ ਯੂ ਤੇ ਉਸ ਤੋਂ ਪਹਿਲਾਂ ਮੈਂ ਟਰੰਪ ਸਾਹਿਬ ਨੂੰ ਤਾਂ ਮੈਂ ਇਹ ਕਹਿਣਾ ਚਾਹਾਂ ਕਿ ਜਿਵੇਂ ਕਿ ਉਹ ਕਹਿੰਦੇ ਪਏ ਆ ਨਾ ਕਿ ਮੈਂ ਉਹ ਜਿੱਥੇ ਜਿੱਥੇ ਮੈਂ ਹਾਰਨਾ ਪਿਆ ਉਸ ਜਗ੍ਹਾ ਤੇ ਮੈਂ ਕਾਰਵਾਈ ਕਰਵਾਉਣਾ ਚਾਹੁੰਦਾ ਤੇ ਉੱਥੇ ਕਈ ਜਗ੍ਹਾ ਤੇ ਕਾਰਵਾਈ ਹੁੰਦੀ ਵੀ ਪਈ ਆ ਕਿ ਮੈਂ ਦੇਖਣਾ ਚਾਹਾਂਗਾ ਕਿ ਕੀ ਬਣਦਾ ਪਿਆ ਪਰ ਮੈਂ ਮੇਰਾ ਵਿਊ ਇਹ ਵਾ ਕਿ ਜਿੱਥੋਂ ਇਹ ਜਿੱਤਦੇ ਪਏ ਨੇ ਟਰੰਪ ਸਾਹਿਬ ਮੈਂ ਚਾਹਾਂਗਾ ਕਿ ਉੱਥੇ ਵੀ ਕਾਰਵਾਈ ਹੋਣੀ ਚਾਹੀਦੀ ਉੱਥੋਂ ਇਹ ਕਿੱਦਾਂ ਜਿੱਤਦੇ ਪਏ ਨੇ ਇਕੋਨਮੀ ਤੇ ਕੋਵਿਡ ਦਾ ਇੰਨਾ ਮਾੜਾ ਇੰਪੈਕਟ ਹੋਇਆ ਕਿ ਉੱਥੇ ਸੁਣ ਕੇ ਕਿ ਇੰਨੀ ਵੱਡੀ ਉਹਨਾਂ ਨੂੰ ਮਾਰਜਿਨ ਦੇ ਨਾਲ ਵਿਨ ਹੋ ਰਹੀ ਯੂਅਰ ਰਾਈਟ ਸਾਨੂੰ ਡੈਫੀਨਿਟਲੀ ਇਸ ਚੀਜ਼ ਨੂੰ ਕੁਐਸਚਨ ਕਰਨਾ ਚਾਹੀਦਾ ਬਟ ਦੇਖਦੇ ਹਾਂ ਕਿਸ ਤਰ੍ਹਾਂ ਇਹ ਬਾਕੀ ਪ੍ਰੋਸੈਸ ਪਲੇ ਆਊਟ ਹੁੰਦਾ ਹੈ ਹਲੇ ਵੀ ਕੋਈ ਅਫੀਸ਼ਲ ਅਨਾਊਂਸਮੈਂਟ ਇਲੈਕਸ਼ਨ ਨੂੰ ਲੈ ਕੇ ਨਹੀਂ ਹੋਈ ਬਟ ਥੈਂਕ ਯੂ ਸੋ ਮਚ ਤੁਹਾਡੇ ਕਮੈਂਟਸ ਲਈ ਅਤੇ ਵਧੀਆ ਫੀਡਬੈਕ ਲਈ ਇਸੇ ਤਰ੍ਹਾਂ ਸਾਡੇ ਨਾਲ ਬਣੇ ਰਹੋ ਹੈਵ ਅ ਗੁੱਡ ਰੈਸਟ ਆਫ ਯੂਰ ਨਾਈਟ ਸਤਿ ਸ਼੍ਰੀ ਅਕਾਲ ਹੈਲੋ ਸਤਿ ਸ਼੍ਰੀ ਅਕਾਲ ਤੁਸੀਂ ਔਨ ਏਅਰ ਹੋ ਹੈਲੋ ਹੈਲੋ ਹੈਲੋ
ओके लगता है कॉलर साढ़े प्रोग्राम नू बहुत ही ज़्यादा वधिया तरीके नाल जुड़ के वेख रहे है फिर कोशिश करते हैं उन्होंने नाल गल करन दी बड़े थे मैं तुहानू दसना चाहनी हाँ ये प्रोग्राम अज मैं तुहाडे लई रखिया तुसी मैनू कॉल करके दसो साडे वल्लों तो हमेशा तुहानू न्यूज़ खबर अपडेट्स वख वख जानकारी आपां पेश करदे रहांगे बट कदी कवार तुहाडे तो भी सुनना सानू वधिया लगता है कि तुहानू साडी इनफॉर्मेशन साडी कवरेज किस तरह लग रही है। इत्थे एक छोटी जी ब्रेक लई रुकदे हां कन्वर्सेशन इस तरह जारी रहेगी ब्रेक तो उस पार ब्रेक तो बाद एक बार फिर साइन का स्वागत है अज प्रोग्राम दे विच तुहाडी गल सुनी जा रही है बिकॉज ए इलैक्शन की जो गल आती है ए इलैक्शन इज़ ऑफ द पीपल एंड ए चैनल भी तुहाडा ही है इट्स द कम्युनिटी चैनल इट्स ऑफ द पीपल सो तुसी मैनू कॉल करके दसो तुहाडा की ख्याल है इलैक्शन नू लैके कवरेज नू लैके किस तरह यह सारी चीज़ प्ले आउट हुई है इस साल इट हैज़ बिन अ वीयर्ड ईयर सारिआं लई आपां कह सकदे हां। कुछ कॉलर साडे नाल जुड़ चुके सति श्री अकाल तुसी ऑन एयर हो। हाँ जी सत श्री अकाल अश्मिता जी। सत श्री अकाल जी कौन बोल रहे हो? हाँ मैं अजीत सिंह गल जी। सत श्री अकाल जीत जी तुहाडा प्रोग्राम दे विच स्वागत दसो तुसी की कमेंट रखना चाहते हो इस इलेक्शन नु लेके साडे व्यूअर्स लई। देखो जी सारे ही इतिहास है ना आपो अपनी लोड़ां दे मुताबिक तो पार्टी नु चुनदे है जी जी। हाँ जी ते देखो जे असी सानू ये देखने की लोड़ है कि असी अमेरिका नू किवें स्ट्रांग बनाउणा जी अमेरिका दी साडी दी फॉरन पॉलिसी किस तरह जां इत्थों दी किस तरह जॉबां किस तरह लैके आउणियां ते जे बिजनेस होणगे तां जॉबां क्रिएट होणगियां इस करके सानू उस प्रेजिडेंट दी जां उस गवर्नमेंट दी सपोर्ट करनी चाहीदी है कि जिहड़े अमेरिका नू स्ट्रांग बना रहे है ਤੇ ਮੈਂ ਥਿੰਕ ਕਰਦਾ ਕਿ ਜਿਹੜੇ ਰਿਪਬਲਿਕਨ ਪਾਰਟੀ ਆ ਦੇ ਹੈਵ ਦ ਪ੍ਰੋਗਰਾਮ ਟੂ ਮੇਕ ਅਮੈਰੀਕਾ ਸਟਰੋਂਗ ਜੀ ਤੇ ਮੇਰੇ ਤਾਂ ਇਹੋ ਕਹਿਣਾ ਤੇ ਵੀ ਤੁਸੀਂ ਹਰ ਇੱਕ ਨੂੰ ਆਪਾਂ ਆਪਣੇ ਜਦੋਂ ਵੋਟਾਂ ਵੀ ਪਾਉਂਦੇ ਹਾਂ ਤੇ ਇਹ ਚੀਜ਼ ਕਰਨਾ ਚਾਹੀਦਾ ਕਿ ਜੇ ਸਾਡਾ ਅਮੈਰੀਕਾ ਸਟਰੋਂਗ ਹੈ ਤੇ ਅਸੀਂ ਸਾਰੇ ਸਟਰੋਂਗ ਹਾਂ ਸਾਨੂੰ ਸਭ ਕੁਛ ਮਿਲ ਜਾਣਾ ਤੇ ਦੂਜੀ ਮੈਂ ਤੁਹਾਨੂੰ ਵਧਾਈਆਂ ਦਿੰਦਾ ਕਿ ਤੁਹਾਡਾ ਜਿਹੜਾ ਚੈਨਲ ਆ ਬੜਾ ਹੀ ਨਿਰਪੱਖ ਆ ਤੇ ਇਹਨੂੰ ਹਰ ਇੱਕ ਸੁਣਨਾ ਚਾਹੁੰਦਾ ਤੇ ਬਹੁਤ ਵਧੀਆ ਤੁਸੀਂ ਪੱਤਰਕਾਰੀ ਕਰਦੇ ਆ। ਥੈਂਕ ਯੂ ਸੋ ਮਚ ਜੀ ਅਪਰੀਸ਼ੀਏਟ ਦ ਕਾਈਂਡ ਵਰਡਸ ਐਂਡ ਤੁਹਾਡੇ ਨੇ ਆਪਾਂ ਕਹਿ ਸਕਦੇ ਹਾਂ ਓਬਜੈਕਟਿਵ ਵਿਚਾਰ ਇਸ ਕੰਟਰੀ ਦੇ ਪ੍ਰੋਗਰੈਸ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਤੁਸੀਂ ਔਨ ਏਅਰ ਹੋ। ਹੈਲੋ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਤੁਸੀਂ ਔਨ ਏਅਰ ਹੋ। ਸਤਿ ਸ਼੍ਰੀ ਅਕਾਲ ਮੈਡਮ ਮੈਂ ਨਵਤੀਜ ਸਿੰਘ ਹੋ ਰਿਹਾ ਜੀ ਕੈਲੀਫੋਰਨੀਆ ਤੋਂ। ਮੈਮ ਜੀ ਜੀ ਦੱਸੋ ਮੈਮ ਐਕਚੁਅਲੀ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਜੀ ਤੇ ਮੈਮ ਮੈਨੂੰ ਇੱਦਾਂ ਲੱਗ ਰਿਹਾ ਵੀ ਜਿਹੜੀ ਤੁਹਾਡੀ ਨੌਲੇਜ ਆ ਬਹੁਤ ਜ਼ਿਆਦਾ ਡੀਪ ਹੈਗੀ ਆ ਪਰਮਾਤਮਾ ਕਰਕੇ ਮੈਮ ਤੁਸੀਂ ਇੱਦਾਂ ਹੀ ਤਰੱਕੀ ਕਰਦੇ ਰਹੋ ਤੁਹਾਡਾ ਚੈਨਲ ਤਰੱਕੀ ਕਰਦਾ ਰਹੇ ਤੇ ਵੋਟਾਂ ਦੇ ਵਿੱਚ ਇਲੈਕਸ਼ਨ ਦੇ ਵਿੱਚ ਮੇਰੀ ਸਾਰਿਆਂ ਨੂੰ ਇਹੀ ਅਪੀਲ ਆ ਵੀ ਕਿਰਪਾ ਕਰਕੇ ਚਾਹੇ ਆਪਾਂ ਕੋਈ ਵੀ ਹਾਰ ਦਾ ਜਿੱਤ ਦਾ ਹਨਾ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਆਪਾਂ ਨੂੰ ਆਪਣੀ ਕੰਟਰੀ ਬਾਰੇ ਸੋਚਣਾ ਚਾਹੀਦਾ ਠੀਕ ਹੈ ਨਾ ਜੀ ਮੈਂ ਤਾਂ ਇਹ ਕਹਿੰਦਾ ਵੀ ਸਾਰੇ ਜਣੇ ਖੁਸ਼ ਰਹਿਣ ਤੇ ਪਰਮਾਤਮਾ ਸਭ ਨੂੰ ਤਰੱਕੀਆਂ ਬਖਸ਼ੇ ਜੀ ਜੀ थैंक यू सो मच नवदीप जी अप्रीशिएट तुसी कॉल करके साडे नाल जुड़े एंड आई थिंक ये जो तुहाडी अपील है अज सानू सारिआं नू इस चीज़ नू बिल्कुल प्रायोरिटी देनी चाहीदी है दैट एट द एंड ऑफ द डे आपां इक कंट्री दे निवासी हन आपां इत्थे रहिंदे आ इत्थे अपनी नवीं जिंदगी आपां शुरू कीती है ते सानू कंट्री बारे सोचना चाहीदा कि की बेस्ट वे फॉरवर्ड हैगा इस कंट्री लई। सति श्री अकाल तुसी ऑन एयर हो। ਸਤਿ ਸ਼੍ਰੀ ਅਕਾਲ ਅਸ਼ਮਿਤਾ ਜੀ ਇੱਕ ਤਾਂ ਤਿੰਨ ਕਾਰਨ ਸੀ ਮੇਰੇ ਕਾਲ ਕਰਨ ਦੇ ਜੀ ਦੱਸੋ ਪਹਿਲਾ ਕਾਰਨ ਸੀ ਵੀ ਆਹਮਣੇ ਸਾਹਮਣੇ ਸ਼ਮਿਤਾ ਜੀ ਨਾਲ ਅੱਜ ਬੜੇ ਦਿਨਾਂ ਬਾਅਦ ਗੱਲ ਕਰਨ ਨੂੰ ਦਿਲ ਕੀਤਾ ਥੈਂਕ ਯੂ ਜੀ ਵਿੱਚ ਵਿੱਚ ਤੁਸੀਂ ਜਦੋਂ ਮੁਸਕਰਾਉਂਦੇ ਹੋ ਤੇ ਤੁਹਾਡਾ ਫੇਸ ਮੈਨੂੰ ਸ਼ਬਾਨਾ ਆਜ਼ਮੀ ਦੀ ਝਲਕ ਪੈਂਦੀ ਹੈ ਕਿ ਸ਼ਬਾਨਾ ਆਜ਼ਮੀ ਦੀ ਵਰਗੇ ਲੱਗਦੇ ਹੋ। ਥੈਂਕ ਯੂ ਜੀ ਥੈਂਕ ਯੂ ਤੇ ਤੁਹਾਡਾ ਇਸ ਇਲੈਕਸ਼ਨ ਨੂੰ ਲੈ ਕੇ ਕੀ ਕਮੈਂਟ ਸਰ? ਹਾਂ ਸ਼ਲਾਘਾ ਕਰਦਾ ਦੂਜਾ ਬਈ ਬਹੁਤ ਐਫਰਟ ਲਾ ਕੇ ਤੁਸੀਂ ਇਹ ਪ੍ਰੋਗਰਾਮ ਦੇ ਰਹੇ ਹਾਂ ਕਈ ਦਿਨਾਂ ਤੋਂ ਔਰ ਮੈਂ ਖੁਸ਼ ਹਾਂ ਇਸ ਲਈ ਬਹੁਤ ਵਧੀਆ। ਤੀਜਾ ਇਹਦੇ ਲਈ ਮੈਂ ਸਿਰਫ ਇੰਨਾ ਸੋਚਦਾ ਮੈਂ ਜ਼ਿਆਦਾ ਪੋਲੀਟੀਕਲ ਮਾਇੰਡਡ ਨਹੀਂ ਹਾਂ ਮੈਨੂੰ ਇੰਨਾ ਨੌਲੇਜ ਨਹੀਂ ਹੈ ਪਰ ਇੱਕ ਗੱਲ ਤਾਂ ਹੈ ਵੀ ਜਿਹੜੇ ਸ਼ਖਸ ਨੂੰ ਮੈਂ ਵੋਟ ਪਾਈ ਹੈ ਨਾ ਉਹਨੂੰ ਉਹ ਜਿੱਤ ਜਾਏ ਤੇ ਮੈਂ ਬਾਹਰ ਤਾਂ ਜਾ ਨਹੀਂ ਸਕਦਾ ਸੈਲੀਬ੍ਰੇਟ ਕਰਨ ਲਈ ਆਪਣੇ ਸ਼ੀਸ਼ੇ ਦੇ ਮੂਹਰੇ ਖੜਾ ਹੋ ਕੇ
जी तुसी ते सारे ने यही करना है जदों जो भी कैंडिडेट अनाउंस होएगा आई एम श्योर अद्धा कंट्री जरूर सेलिब्रेट करूगा पावे वो अकेले अपने शीशे दे अगे या दूजे दे नाल रल के थैंक यू सो मच तुहाडे कॉमेंट लई एंड तुहाडे कॉम्प्लीमेंट्स लई अप्रीशिएट दैट एंड इत्थे एक बारी फिर मैं सारे नूं दसना चाहुंदी हां साडे वल्लों यही उम्मीद है कि तुहानूं साडी इलैक्शन कवरेज तो कोई पॉजिटिव बेनीफिट होया कोई जानकारी इहो जी मिली जो शायद नहीं पता सी बट एट द वेरी लीस्ट तुहानूं अपडेटेड रख्या इस इलैक्शन दे पूरे प्रोसैस नूं लै के ते हले तक अपडेट्स आ रही हैं एक बारी फिर मैं कहना चाहुंदी हां साडे लई ए नहीं इंपॉर्टेंट कि तुसीं किन्नी तेज़ी नाल न्यूज़ रिपोर्ट करदे हो साडे लई इही इंपॉर्टेंट है किन्नी आपां एक्यूरेसी दे नाल न्यूज़ नूं रिपोर्ट करदे हां सो इस वेले एक्यूरेसी दे मुताबिक साडे कोल ऑफिशियल प्रेजिडेंट नूं लैके अनाउंसमेंट नहीं हैगी बट एक्सपेक्टेशंस यही हन दैट अगर नवाडा अज शाम या कल सवेर तक जो बाइडन दे हक दे विच जांदा है ते ओदे पिछे प्रेजिडेंसी भी जो बाइडन दे हक दे विच जाऊगी किस तरह प्रेजिडेंट ट्रंप ते उन्हां दी टीम ते कैंपेन इस चीज़ नूं रिस्पोंड करनगे ये भी वेखदे आने वाले समय दे विच बट अज यही कवर हैगी ते यही सीगा साडा मुद्दा ते इहदे नाल ही प्रोग्राम की समाप्ति करदे हां मैनूं हुंदे हो इजाजत सत श्री अकाल